ਸਰ ਜਸਟ ਵੈਜੀ ਰੈਸਟੋਰੈਂਟ ਦੇ ਸਹਿਯੋਗ ਦੇ ਨਾਲ ਅਸੀਂ ਪੇਸ਼ ਕਰ ਰਹੇ ਹਾਂ ਪਿਓਰ ਵੈਜੀਟੇਰੀਅਨ ਖਾਣਾ ਖਾਣਾ ਚਾਹੁੰਦੇ ਹੋ 284 ਓਰਿੰਡਾ ਰੋਡ ਦੇ ਉੱਤੇ ਪਹੁੰਚ ਸਕਦੇ ਹੋ ਜਿੱਥੇ ਮਿਠਾਈਆਂ ਦੇ ਨਾਲ ਨਾਲ ਪਿਓਰ ਵੈਜੀਟੇਰੀਅਨ ਖਾਣਾ ਵਿਆਹਾਂ ਸ਼ਾਦੀਆਂ ਦੇ ਵਾਸਤੇ ਭਾਜੀ ਅਤੇ ਸਪੈਸ਼ਲ ਅੰਮ੍ਰਿਤਸਰੀ ਕੁਲਚੇ ਇੱਥੋਂ ਮਿਲਦੇ ਨੇ ਅਤੇ ਲੰਚ ਬਫੇ ਇਸ ਟਾਈਮ ਤੁਹਾਡੇ ਲਈ ਚੱਲ ਰਿਹਾ 25 ਆਈਟਮ ਦੇ ਨਾਲ ਜਿਹੜਾ ਕਿ ਤੁਸੀਂ ਖਾ ਸਕਦੇ ਹੋ ਸਿਰਫ $15 ਦੇ ਵਿੱਚ ਨੰਬਰ ਹੈ 9054523627 ਦੇ ਉੱਤੇ ਜਿਹੜੀ ਹੈਗੀ ਗੱਲ ਹੋ ਸਕਦੀ ਆ ਇਸ ਤੋਂ ਇਲਾਵਾ ਅੱਜ ਦਾ ਪ੍ਰੋਗਰਾਮ ਕ੍ਰੋਸ ਮਰਜ ਏਜੰਸੀ ਦੇ ਸਹਿਯੋਗ ਦੇ ਨਾਲ ਵੀ ਅਸੀਂ ਪੇਸ਼ ਕਰ ਰਹੇ ਹਾਂ ਕੰਮ ਦੀ ਭਾਲ ਦੇ ਵਿੱਚ ਉਹ ਕੰਮ 'ਤੇ ਤੁਹਾਨੂੰ ਅੱਜ ਹੀ ਭੇਜ ਦਿੱਤਾ ਜਾਵੇਗਾ ਅਕ੍ਰੋਸ ਮਰਜ ਏਜੰਸੀ ਦਾ ਨੰਬਰ ਹੈ 9052267373 ਪੀਜ਼ਾ ਡੀਪੂ ਦੀ ਗੱਲਬਾਤ ਕਰੀਏ ਜੀ ਪੀਜ਼ਾ ਡੀਪੂ ਨੇ ਵੀ ਅੱਜ ਦੇ ਪ੍ਰੋਗਰਾਮ ਨੂੰ ਸਪੋਂਸਰ ਕੀਤਾ ਹੈ ਔਰ ਪੀਜ਼ਾ ਡੀਪੂ ਦੀਆਂ ਕਾਫੀ ਨਵੀਆਂ ਲੋਕੇਸ਼ਨਾਂ ਓਪਨ ਵੀ ਹੋਈਆਂ ਨੇ ਅਤੇ ਹੋਣ ਵੀ ਜਾ ਰਹੀਆਂ ਨੇ ਤੁਹਾਡੇ ਲਈ ਅਗਰ ਇਸ ਬਿਜ਼ਨਸ 'ਚ ਆਉਣਾ ਚਾਹੁੰਦੇ ਹੋ ਪੀਜ਼ਾ ਦਾ ਸਟੋਰ ਆਪਣਾ ਬਣਾਉਣਾ ਚਾਹੁੰਦੇ ਹੋ ਕਾਲ ਕਰ ਸਕਦੇ ਹੋ ਸਾਡੀ ਟੀਮ ਰੀਅਲ ਸਟੇਟ ਦੀ ਟੀਮ ਹੈ 416-803-0999 ਦੇ ਉੱਤੇ ਅਤੇ ਇਸ ਦੇ ਨਾਲ ਨਾਲ ਜੀ ਅੱਜ ਦਾ ਪ੍ਰੋਗਰਾਮ ਓਂਕਾਰ ਟੂਰ ਐਂਡ ਟਰੈਵਲ ਨੇ ਵੀ ਸਪੋਂਸਰ ਕੀਤਾ ਦੂਰ ਦੁਰੇਡੇ ਜਾਣ ਲਈ ਸਸਤੀਆਂ ਹਵਾਈ ਟਿਕਟਾਂ ਲੈਣੀਆਂ ਚਾਹੁੰਦੇ ਹੋ ਓਂਕਾਰ ਟੂਰ ਐਂਡ ਟਰੈਵਲ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ 905-678-9555 ਮੌਰਗੇਜ ਦੀ ਭਾਲ ਦੇ ਵਿੱਚ ਹੋ ਅਤੇ ਪਰਮਿੰਦਰ ਮਾਂਗੜ ਸਾਹਿਬ 6472859119 ਇਹਨਾਂ ਦਾ ਨੰਬਰ ਹੈ ਵੁੱਡਵਾਈਨ ਬੈਂਕਟ ਹਾਲ ਦੀ ਗੱਲ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕੋਈ ਵੀ ਵਧੀਆ ਫੰਕਸ਼ਨ ਕਰਨਾ ਚਾਹੁੰਦੇ ਹੋ ਤਾਂ ਵੁੱਡਵਾਈਨ ਬੈਂਕਟ ਹਾਲ ਦੀਆਂ ਸੇਵਾਵਾਂ ਲੈ ਸਕਦੇ ਹੋ ਰੈਕਸਡੇਲ ਦੇ ਟੋਬਿਕੋ ਦੇ ਵਿੱਚ ਹੈ 4167430003 ਦੇ ਉੱਤੇ ਕਾਲ ਹੋ ਸਕਦੀ ਹੈ ਗ੍ਰੇਟ ਪੰਜਾਬ ਬਿਜ਼ਨਸ ਸੈਂਟਰ ਦੇ ਵਿੱਚ ਹੀ ਹੈ ਦੇਸੀ ਚੱਕੀ ਆਟਾ ਅਗਰ ਹੈਲਥੀ ਆਟਾ ਲੈਣਾ ਚਾਹੁੰਦੇ ਹੋ ਦੇਸੀ ਚੱਕੀ ਆਟਾ 416-675-4444 ਅਤੇ ਇਸ ਦੇ ਨਾਲ ਨਾਲ ਦੱਸ ਦਈਏ ਤੁਹਾਨੂੰ ਕਿ ਅਗਰ ਤੁਸੀਂ ਆਪਣੇ ਕੱਪੜੇ ਡਰਾਈ ਕਲੀਨ ਕਰਾਉਣਾ ਚਾਹੁੰਦੇ ਹੋ ਕਿ ਤੁਹਾਡੇ ਕੱਪੜੇ ਤੋਂ ਕੋਈ ਡੈਮੇਜ ਨਾ ਹੋਵੇ ਅਤੇ ਨਵੇਂ ਨਕੋਰ ਬਣ ਜਾਣ ਤਾਂ ਬੀਜ਼ੀ ਬੀ ਡਰਾਈ ਕਲੀਨਰ ਵਾਲੇ ਤੁਹਾਡੇ ਕੱਪੜੇ ਡਰਾਈ ਕਲੀਨ ਕਰਦੇ ਨੇ ਵਧੀਆ ਤਰੀਕੇ ਦੇ ਨਾਲ 7 ਦਿਨ ਖੁੱਲ੍ਹਦੇ ਨੇ ਅਗਰ ਚਾਹੁੰਦੇ ਹੋ ਤੁਸੀਂ ਪਿਕਅਪ ਕਰਨਾ ਘਰੋਂ ਤਾਂ ਕਰੋ ਪਿਕਅਪ ਕਰਕੇ ਤੁਹਾਡੇ ਘਰ ਵੀ ਡਰੋਪ ਕਰਦੇ ਨੇ ਨੰਬਰ ਹੈ 4379618200 ਇਸ ਤੋਂ ਇਲਾਵਾ ਸਮੋਸਾ ਸਵੀਟ ਫੈਕਟਰੀ ਨੇ ਵੀ ਅੱਜ ਦੇ ਪ੍ਰੋਗਰਾਮ ਨੂੰ ਸਪੋਂਸਰ ਕੀਤਾ 3-4 ਲੋਕੇਸ਼ਨਾਂ ਨੇ ਸਮੋਸਾ ਸਵੀਟ ਫੈਕਟਰੀ ਦੀਆਂ ਨੰਬਰ ਹੈ 416-213-1165 ਰਾਣੋ ਬੁਟੀਕ ਦੀ ਗੱਲ ਕਰਦੇ ਹਾਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੈ ਤੁਸੀਂ ਕੱਪੜਿਆਂ ਦੀ ਸ਼ੋਪਿੰਗ ਕਰਨੀ ਚਾਹੁੰਦੇ ਹੋ ਤਾਂ ਰਾਣੋ ਬੁਟੀਕ ਰਾਣੋ ਕੰਘ ਹੋਰਾਂ ਕੋਲ ਕਾਫੀ ਜਿਹੜੇ ਇਸ ਟਾਈਮ ਨਵੇਂ ਨਵੇਂ ਡਿਜ਼ਾਇਨ ਪਹੁੰਚੇ ਨੇ ਨੰਬਰ 6474001965 ਜੁਲਰੀ ਦੀ ਗੱਲ ਕਰਦੇ ਹਾਂ ਸਿੰਘਾਪੁਰ ਜੁਲਰ ਤੁਹਾਡੇ ਲਈ ਬਹੁਤ ਹੀ ਪਿਆਰੀ ਜੁਲਰੀ ਲੈ ਕੇ ਆਇਆ ਅਤੇ ਪਲੱਸ 70% ਡਿਸਕਾਊਂਟ ਮਿਲ ਰਿਹਾ ਤੁਹਾਨੂੰ ਡਾਇਮੰਡ ਦੀ ਜੁਲਰੀ ਦੇ ਉੱਤੇ 905-612-1500 ਏਅਰਪੋਰਟ ਰੋਡ ਦੇ ਉੱਤੇ ਸਥਿਤ ਹੈ ਸਿੰਘਾਪੁਰ ਜੁਲਰ ਅਤੇ ਇਸ ਦੇ ਨਾਲ ਨਾਲ ਜ਼ੂਮ ਕਾਰ ਅਤੇ ਟਰੱਕ ਰੈਂਟਲ ਨਾਲ ਵੀ ਗੱਲ ਹੋ ਸਕਦੀ ਹੈ ਕਿਤੇ ਜਾਣਾ ਚਾਹੁੰਦੇ ਹੋ ਨਵੀਆਂ ਗੱਡੀਆਂ ਡਰਾਈਵ ਕਰਨਾ ਚਾਹੁੰਦੇ ਹੋ ਅਤੇ ਤੁਸੀਂ ਜ਼ੂਮ ਕਾਰ ਅਤੇ ਟਰੱਕ ਰੈਂਟਲ ਦੇ ਨਾਲ ਸੰਪਰਕ ਕਰ ਲਓ ਨੰਬਰ 416-318-4000 ਇਲੈਕਟ੍ਰੋਨਿਕ ਦੀ ਸ਼ੋਪਿੰਗ ਕਰਨ ਦੇ ਲਈ ਟੈਲੀ ਟਾਈਮ ਇਲੈਕਟ੍ਰੋਨਿਕ ਤੁਹਾਨੂੰ ਤੁਹਾਡੇ ਆਸ ਪਾਸ ਕਾਫੀ ਉਹਨਾਂ ਦੀਆਂ ਲੋਕੇਸ਼ਨਾਂ ਨੇ ਜਿੱਥੋਂ ਤੁਸੀਂ ਜਾ ਕੇ ਜਿਹੜਾ ਹੈਗਾ ਇਲੈਕਟ੍ਰੋਨਿਕ ਦੀ ਸ਼ੋਪਿੰਗ ਕਰ ਸਕਦੇ ਹੋ tellytime.ca 'ਤੇ ਜਾ ਕੇ ਵੀ ਕਰ ਸਕਦੇ ਹੋ ਜੀ ਸਟੀਵਨ ਫਰਨੀਚਰ ਫਰਨੀਚਰ ਦੀ ਖਰੀਦਦਾਰੀ ਕਰਨੀ ਹੈ ਅਤੇ ਸਟੀਵਨ ਫਰਨੀਚਰ ਦੇ ਉੱਤੇ 2 ਲੋਕੇਸ਼ਨਾਂ ਨੇ ਦੋਨਾਂ ਲੋਕੇਸ਼ਨਾਂ 'ਤੇ ਟੈਂਟ ਸੇਲ ਜਿਹੜੀ ਇਸ ਟਾਈਮ ਚੱਲ ਰਹੀ ਹੈ ਆਲਮੋਸਟ ਸਾਰਾ ਫਰਨੀਚਰ ਜਿਹੜਾ ਹੈਗਾ ਤੁਹਾਨੂੰ 50% ਔਫ ਮਿਲੇਗਾ ਸਟੀਵਨ ਫਰਨੀਚਰ ਤੋਂ ਔਰ ਕਟਾਰੀਆ ਟੂਰ ਐਂਡ ਟਰੈਵਲ ਦੂਰ ਦੁਰੇਡੇ ਜਾਣ ਲਈ ਸਸਤੀਆਂ ਹਵਾਈ ਟਿਕਟਾਂ ਅਤੇ ਨਾਲ ਪੇਪਰ ਵਰਕ ਚਾਹੀਦਾ ਤੁਹਾਨੂੰ ਕੋਈ ਵੀਜ਼ੇ ਦੀ ਐਕਸਟੈਂਸ਼ਨ ਜਾਂ ਵੀਜ਼ਾ ਲੈਣ ਲਈ ਕੋਈ ਪੇਪਰ ਵਰਕ ਉਹ ਸੀ ਆਈ ਲਈ ਪੇਪਰ ਵਰਕ ਕਰਦੇ ਨੇ ਨੰਬਰ ਹੈ 905-678-1200 ਕੀਆ 427 ਜਿਹੜੇ ਕਿ ਸਾਡੇ ਆਪਣੇ ਭਾਈਚਾਰੇ ਦਾ ਇਹ ਸ਼ੋਅਰੂਮ ਹੈਗਾ ਕੀਆ 427 QEW ਦੇ ਉੱਤੇ ਔਰ ਸਭ ਤੋਂ ਵੱਧ ਕੈਨੇਡਾ ਦੇ ਵਿੱਚ ਕਾਰਾਂ ਵੇਚਣ ਵਾਲਾ ਇਹ ਸਿੱਧ ਹੋ ਚੁੱਕਾ ਹੈ 6474615001 ਅਤੇ ਸਾਡੀ ਆਪਣੀ ਰੀਅਲ ਸਟੇਟ ਦੀ ਟੀਮ ਸਾਡੇ ਕੋਲ ਕੱਲ੍ਹ ਅਨਾਊਂਸ ਕੀਤਾ ਸੀਗਾ ਕਿ ਬਹੁਤ ਹੀ ਇੱਕ ਵਧੀਆ ਜਿਹੜਾ ਤੁਹਾਡੇ ਲਈ ਤੋਹਫਾ ਹੈ ਫਸਟ ਟਾਈਮ ਬਾਇਰ ਦੇ ਲਈ ਟਾਊਨ ਹੋਮ ਕਾਂਡੋ ਕਾਫੀ ਕੁਝ ਸਾਡੇ ਕੋਲ ਆਇਆ ਔਰ ਗਗਨ ਹੋਰੀ ਬਹੁਤ ਜਲਦੀ ਫਿਰ ਅਪਡੇਟ ਤੁਹਾਡੇ ਤੱਕ ਦੇਣਗੇ ਅਤੇ ਕੋਈ ਗੱਲਬਾਤ ਤੁਸੀਂ ਕਰਨੀ ਚਾਹੋ ਤਾਂ ਨੰਬਰ ਹੈ 416-803-0999 ਮੇਰੇ ਨਾਲ ਸਾਥ ਦੇ ਰਹੇ ਨੇ ਅਨੂ ਜੀ ਅਤੇ ਕੁਲਵਿੰਦਰ ਜੀ ਜੀ ਅਨੂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦਰਸ਼ਕਾਂ ਨੂੰ ਅੱਜ ਅਸੀਂ ਮਤਲਬ ਤਜਿੰਦਰ ਸਿੰਘ ਤੂਰ ਨੂੰ ਲੈ ਕੇ ਆ ਰਹੇ ਹਾਂ ਏਸ਼ੀਅਨ ਗੋਲਡ ਮੈਡਲ ਲੈ ਕੇ ਆਏ ਨੇ ਉਹ ਅਤੇ ਹੋਰ ਵੀ ਬੜੀ ਖੁਸ਼ੀ ਦੀ ਗੱਲ ਹੈ ਕਾਫੀ ਮੈਡਲ ਆਏ ਨੇ ਆਪਣੇ ਅਤੇ ਤੁਹਾਨੂੰ ਸਾਰਿਆਂ ਨੂੰ ਮਤਲਬ ਇੱਕ ਵਧੀਆ ਅੱਜ ਪ੍ਰੋਗਰਾਮ ਦੇਵਾਂਗੇ ਤੁਸੀਂ ਸਾਰੇ ਬੜੇ ਪਿਆਰ ਨਾਲ ਸੁਣਿਓ ਅਤੇ ਦੇਖਿਓ ਵੀ ਕਿੱਦਾਂ ਮਤਲਬ ਸਟਾਰ ਬਣਦੇ ਅਤੇ ਕਿੱਦਾਂ ਥੱਲੋਂ ਉੱਠ ਕੇ ਉਹਨਾਂ ਨੂੰ ਅਹੁਦੇ ਵੀ ਮਿਲਦੇ ਆ
बिल्कुल जी, पिछले दिनों तुहानू पता कि इस टाइम भी सारे सोशल मीडिया के उत्ते जिहड़ा तरंगा छाया होया और भारत के लिए गोल्ड मैडल एशियन गेमां दे विचों शार्ट पुट का जिहड़ा प्लेयर तजिंदर सिंह तूर होरां ने जितया, दूजी वार लगातार एशिया गोल्ड मैडलिस्ट ने, ते अज साडे मेहमान होणगे, तुसीं भी उहनां नाल खुल के गल्लां कर सकदे हो, तुहाडे कोई दिमाग दे विच कोई सवाल होवे तुसीं भी उहनां नाल गल्लां बातां कर सकदे हो। नंबर 9057990999। ते अनु जी वेलकम, तुहाडा वी सत श्री अकाल मेरे वाले सारे श्रोतियां नूं जो सानूं अज प्यार भरी लाइक जो सुन रहे ने साडियां प्यारियां प्यारियां गल्लां। ते अज असीं थोड़ी जी सुखी जी पहला खबरां ते नज़र पा लईए, क्योंकि फिर सानूं जदों असीं गल करदे आं कोई टॉपिक छेड़ लैंदे आं फिर सानूं मौका नहीं मिलदा कि अपने श्रोतियां नूं असीं खबरां दा अपडेट दे सकीए। ते अज आपां गल करदे आं पहला रशिया ते यूक्रेन दे विच जिहड़ा तनाव छिड़िया होया है, ते उहदे विच जिहड़ी यूक्रेन दी मदद कर रहा हैगा US। तो US का हुण यह कहना है कि यूक्रेन बहुत जल्द हारन की कगार ते आ सकदे है, क्योंकि जिहड़ा अमेरिका उन्हां नूं फंड प्रोवाइड करदा सी इक वेले ओह हुण हौली हौली उन्हां दा अपना फंड रिजर्व घट रहा है, ते उहदे करके जिहड़ी आर्थिक मदद आ यूक्रेन नूं हुण नहीं मिल सकेगी अमेरिका दे कोलों। ओके, ते ओह जदों कहिंदे कि साडा फंड रिजर्व दुबारा एक कलैक्ट होएगा असीं फिर जाके तुहाडी उदों तक हैल्प करांगे, पर उदों तक सानूं बहुत टाइम लग जूगा इस स्थिति नूं संभालण दे विच। अच्छा देखो कुलविंदर जी, पिंडां 'च भी छोटियां मोटियां लड़ाइयां होंदियां ना, लड़न वाला लड़ना नहीं चाहुंदा हुंदा ते दूसरे गवांढी कहिंदे कोई नहीं चक्कदे। बिल्कुल बिल्कुल, गल ओही आ ना, जिहड़े दूसरे ने असल दे विच की आ बड़ा प्यार नाल रहना चाहुंदे, दुनिया जिहड़े दूजे हुंदे ने लड़ाउण वाले ओह ज़्यादा मतलब चाहुंदे हुंदे ने किसे कंट्री नूं तोड़ना चाहुंदे ने, इस करके ओह मेन मकसद की आ इस कंट्री नूं जिन्ना तोड़नगे उन्ने ज़्यादा टुकड़े होणगे ते वख होणगे, तुहानूं पता वख होण नाल किद्दां मतलब नुकसान हुंदा। जे कितें वो कट्ठे होंगे किसी की कोई जरूरत नहीं होंगी भी कोई नुकसान कर जे, सो हमेशा कट्ठे रह के कहते परिवार के मैंबरों भी कट्ठे रहना चाहिए। बिल्कुल बिल्कुल, ये देखो कैनेडा दे विच नवी मैं उदन भी सुखी जी ने गल की थी कि बहुत सारे बच्चे जेडे आ वह हम मल्टी जनरेशन कल्चर को फॉलो कर रहे, जो आप पहले इंडिया के करते कि साडे चाचे ताए मामे परिवार के सारे जी एक घर रेंदे सी, हूँ यही चीज़ आप कैनेडा के देखने मिलेगी सानू ड्यू टू हाई जी हाउस क्राइसिस करके। बिल्कुल बिल्कुल, हूँ ए कैनेडा की एक नवी खबर भी सामने आ रही कि जोड़ा कैनेडा का रेंटल मार्केट आ लोगों बहुत मैंटली इफेक्ट कर रहा है। जी कैनेडा की जी सॉरी हैल्थ एसोसीएशन आते कि सानू रेगूलर बेसिस से किन्ने कि पेशेंट आते हैं, जो असी उन्होंने गल करते हैं भी थोड़ा टेंशन की आ मेन थोड़ा मैंटल प्रैशर किस चीज़ का आ, तो सानू यही गल दस दे भी सानू अपने घर लैके प्रॉब्लम्स ने, साड़ी मॉर्गेज की प्रॉब्लम आ, किसी जिहड़ा बंदा रेंट आ लैंडलॉर्ड हो गया टेनेंट हो गया, टेनेंट्स नूं अपनियां टेंशनां ने लैंडलॉर्ड्स नूं अपनियां टेंशनां ने। अच्छा अनुजी, आपां रोज गल तां करदे आं टेंशन हर एक नूं कोई दसदा है नहीं, और जदों नहीं दसदे बीमारी गां तों गां वधदी रहिंदी है, तुहानूं जदों अपना दिमाग तुसीं भरी जाणा आ गल्लां दे नाल अपना मन भरी जाणा आ, ते उहदे नाल देखो तुहाडा अपने आप च तुसी अग्रेसिव हुंदे हो, तुसी अपने आप च भरदे हो, जिहड़ी पड़ास तुसी किते कढ़ नहीं सकदे। अच्छा जे कोई कोई भी स्पैशलिस्ट होवे मॉर्गेज दा जां कोई फाइनेंस दा स्पैशलिस्ट होवे सानू कॉल कर सकदा, दसे कि आउण वाले समय दे विच की हालात होणगे कैनेडा दे, की मॉर्गेज रेट होर वधेगा जां घटेगा जां इदां ही रहेगा, और क्योंकि आलमोस्ट लोकां दीआं जिहड़ीआं मॉर्गेज पेमेंटां आ ओह डबल हो चुकीआं ने, और घरां दे विच वी तुहानूं पता स्ट्रैस आ, फिर लोकां दे विच आपस च लड़ाई हुंदी आ, फिर लड़ाई तो बाद डिवोर्स हुंदा, डिवोर्स तो बाद फिर घर दे रिश्तियां ते किन्ना इस चीज़ दा प्रभाव पैंदा, तुहाडी लाइफ च इक छोटी जी चीज़ तुहानूं डिस्टर्ब कर जे उहदे करके तुहाडी जिहड़ी पर्सनल लाइफ ओह खराब हुंदी आ, प्रोफेशनल लाइफ ओह खराब हुंदी आ। जी बिल्कुल, और कॉल कर सकते हो तुसी 9057990999 दे उत्ते, बहुत जल्दी असी तेजिंदर सिंह तूर हो रही साडे मेहमान होणगे, उन्हां नाल गल्लां बातां करांगे एथलैटिक दे बारे च, स्पोर्ट्स दे बारे च, ते उन्हां दी जित दीआं मुबारकां देवांगे। सो इस टाइम मेरे नाल मनप्रीत हो रही ने, मनप्रीत जी वेलकम जी आयां नूं। ਸਤਿ ਸ਼੍ਰੀ ਅਕਾਲ ਸੁਖੀ ਜੀ, ਤੁਹਾਡਾ ਵੀ ਜੀ ਆਇਆਂ ਨੂੰ, ਸਾਡੇ ਸਰੋਤਿਆਂ ਦਾ ਵੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਖੁਸ਼ੀ ਹੋਈ ਜਾਣ ਕੇ ਕਿ ਪਲੇਅਰ ਵੀ ਜੁੜ ਰਹੇ ਨੇ, ਅਤੇ ਪਹਿਲੀ ਖਬਰ ਜਿਹੜੀ ਆ ਉਹ ਅੱਜ ਇੱਕ ਖੇਡ ਜਗਤ ਦੇ ਨਾਲ ਹੋਰ ਆਪਾਂ ਸਰੋਤਿਆਂ ਦੇ ਨਾਲ ਜਿਹੜੀ ਸਾਂਝੀ ਕਰਨੀ ਆ, ਅਤੇ ਹੋਰ ਸਟੂਡੀਓ ਦੇ ਵਿੱਚ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਬੈਠੇ ਨੇ ਸਭ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੁਖੀ ਜੀ, ਏਸ਼ੀਅਨ ਗੇਮਸ ਚੱਲ ਰਹੀਆਂ ਆਪਾਂ ਸਭ ਨੂੰ ਪਤਾ ਹੈ, ਔਰ ਭਾਰਤ ਦੇ ਖਾਤੇ ਦੇ ਵਿੱਚ ਇੱਕ ਹੋਰ ਅੱਜ ਗੋਲਡ ਮੈਡਲ ਜਿਹੜਾ ਆ ਗਿਆ ਤੀਰਅੰਦਾਜ਼ੀ ਦੇ ਵਿੱਚ। ਓਜਸ ਦੇਵਤਾਲੇ ਅਭਿਸ਼ੇਕ ਵਰਮਾ ਤੇ ਪ੍ਰਥਮੇਸ਼ ਜਾਵਕਰ ਨੇ ਭਾਰਤ ਦੇ ਨਾਂ ਇਹ ਖਿਤਾਬ ਕੀਤਾ ਹੈ। ਸੋ ਇਹ ਜਿਹੜੀ ਤਿੱਕੜੀ ਖੇਡੀ ਹੈ ਖੂਬ ਵਾਹ ਵਾਹ ਖੱਟ ਰਹੀ ਹੈ, ਔਰ ਭਾਰਤ ਲਈ ਇਹ ਕੁੱਲ 21ਵਾਂ ਗੋਲਡ ਮੈਡਲ ਸੀ ਇਸ ਵੇਲੇ। ਤੇ ਓਜਸ ਅਭਿਸ਼ੇਕ ਵਰਮਾ ਤੇ ਪ੍ਰਥਮੇਸ਼ ਦੀ ਤਿੱਕੜੀ ਨੇ ਕਹਿ ਸਕਦੇ ਹਾਂ ਪੁਰਸ਼ਾਂ ਦੇ ਕੰਪਾਊਂਡ ਟੀਮ ਮੁਕਾਬਲੇ ਦੇ ਫਾਈਨਲ ਦੇ ਵਿੱਚ ਜਿਹੜਾ ਹੈ ਦੱਖਣੀ ਕੋਰੀਆ ਦੀ ਟੀਮ ਨੂੰ ਹਰਾਇਆ ਹੈ, ਤੇ ਸੋਨ ਤਗਮਾ ਜਿਹੜਾ ਆਪਣੀ ਝੋਲੀ ਦੇ ਵਿੱਚ ਪਾਇਆ ਹੈ। ਇਹਦੇ ਨਾਲ ਆਪਾਂ ਪਿਛਲੇ ਦਿਨ ਕਬੱਡੀ ਖੇਡ ਦੀ ਵੀ ਗੱਲ ਕੀਤੀ ਸੀ, ਜ਼ਿਕਰ ਕੀਤਾ ਸੀ ਵੀ ਉਹ ਵੀ ਏਸ਼ੀਅਨ ਗੇਮਸ ਦੇ ਵਿੱਚ
ਦਾਖਲ ਹੋਈ ਆ ਤੇ ਭਾਰਤ ਦੀ ਕਬੱਡੀ ਟੀਮ ਨੇ ਵੀ ਸੈਮੀਫਾਈਨਲ ਦੇ ਵਿੱਚ ਥਾਂ ਬਣਾ ਲਈ ਆ। ਭਾਰਤੀ ਟੀਮ ਨੇ ਗਰੁੱਪ ਗੇਟ ਦੇ ਸਾਰੇ ਹੀ ਮੈਚ ਜਿਹੜੇ ਜਿੱਤੇ ਨੇ ਤੇ ਭਾਰਤ ਨੇ ਗਰੁੱਪ ਪੜਾਅ ਦੇ ਮੈਚ ਦੇ ਵਿੱਚ ਜਾਪਾਨ ਨੂੰ ਹਰਾਇਆ। ਸੈਮੀਫਾਈਨਲ ਦੇ ਵਿੱਚ ਟੀਮ ਇੰਡੀਆ ਦਾ ਜਿਹੜਾ ਮੁਕਾਬਲਾ ਆ ਉਹ ਹੁਣ ਪਾਕਿਸਤਾਨ ਦੇ ਨਾਲ ਹੋਵੇਗਾ। ਸੋ ਸਾਰਿਆਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਭਾਰਤ ਜਿਹੜਾ ਹੈ ਕਹਿ ਸਕਦੇ ਏਸ਼ੀਅਨ ਗੇਮਸ ਦੇ ਵਿੱਚ ਇਸ ਵਾਰ ਬਾਜੀ ਮਾਰ ਰਿਹਾ ਹੈ ਔਰ ਹਰ ਹਰ ਗੇਮ ਦੇ ਵਿੱਚੋਂ ਹੀ ਜਿਹੜੇ ਕੁਝ ਨਾ ਕੁਝ ਜਿਹੜਾ ਘਰ ਨੂੰ ਲੈ ਕੇ ਆ ਰਿਹਾ ਹੈ ਜਾਂ ਅੱਗੇ ਆਪਣੀ ਜਗ੍ਹਾ ਬਣਾ ਰਿਹਾ ਹੈ। ਜੀ ਬਿਲਕੁਲ ਬਿਲਕੁਲ। ਔਰ ਕੁਲਵਿੰਦਰ ਜੀ ਐਜ਼ ਅ ਸਪੋਰਟਸ ਹੋਣ ਦੇ ਨਾਤੇ ਤੁਹਾਨੂੰ ਮੁਬਾਰਕਾਂ ਦੇ ਲਈ। ਥੈਂਕ ਯੂ ਬਹੁਤ ਬਹੁਤ। ਦੇਖੋ ਉਹੀ ਤਾਂ ਗੱਲ ਹੈ ਨਾ ਵੀ ਕਹਿਣ ਦਾ ਮਤਲਬ ਕਿ ਸਪੋਰਟਸ ਨਾਲ ਇੰਨੇ ਜੁੜ ਰਹੇ ਨੇ ਅਤੇ ਮੈਡਲਾਂ ਨੇ, ਇੱਕ ਹੋਰ ਤੁਹਾਨੂੰ ਮੁਬਾਰਕਾਂ ਦੇਣੇ ਪੈਣੇ ਨੇ। ਮਾਨਸਾ ਡਿਸਟ੍ਰਿਕਟ ਦੀ ਕੁੜੀ ਮਤਲਬ ਕਿ ਮੈਡਲ ਲੈ ਕੇ ਆਈ ਹੈ ਅਤੇ ਉਹ ਵੀ ਮੇਰੇ ਬਹੁਤ ਲਾਗੇ ਪਿੰਡਾਂ ਦੀ ਕੁੜੀ ਹੈ ਅਤੇ ਉਹਨੂੰ ਵੀ ਆਪਾਂ ਔਨਰ ਲੈ ਕੇ ਆਵਾਂਗੇ, ਉਹਦੇ ਨਾਲ ਵੀ ਮੇਰੀ ਗੱਲ ਹੋਈ ਹੈ ਅਤੇ ਮਤਲਬ ਬੜੀ ਖੁਸ਼ੀ ਹੋ ਰਹੀ ਹੈ ਵੀ ਮਾਨਸਾ ਡਿਸਟ੍ਰਿਕਟ ਪਹਿਲਾਂ ਬਹੁਤ ਪਿੱਛੇ ਹੁੰਦਾ ਸੀ ਕਿਉਂਕਿ ਚਲੋ ਮੈਂ ਜ਼ਿਆਦਾ ਜਲੰਧਰ 'ਚ ਹੀ ਰਿਹਾ ਅਤੇ ਹੁਣ ਇਸ ਟਾਈਮ ਮਾਨਸਾ ਵੀ ਬਹੁਤ ਤਰੱਕੀ ਕਰ ਰਿਹਾ। ਬਿਲਕੁਲ ਜੀ ਸਾਰੇ ਕਰਨ ਕਿਉਂਕਿ ਦੇਖੋ ਜਿਹੜੇ ਖਿਡਾਰੀ ਨੇ ਉਹ ਕਿਸੇ ਇੱਕ ਜਗ੍ਹਾ ਤੇ ਨਹੀਂ ਹੁੰਦੇ ਔਰ ਮੈਨੂੰ ਲੱਗਦਾ ਹੋਣੇ ਵੀ ਨਹੀਂ ਚਾਹੀਦੇ। ਮੇਰੀ ਕਿਸੇ NRI ਭਰਾ ਦੇ ਨਾਲ ਗੱਲਬਾਤ ਹੋਈ, ਆਪਾਂ ਸਭ ਜਾਣਦੇ ਹਾਂ ਕਿ ਇੱਥੇ ਵੀ ਕਬੱਡੀਆਂ ਦੇ ਮੈਚ ਹੁੰਦੇ ਨੇ, ਹੋ ਕੇ ਹਟੇ ਨੇ ਔਰ ਅਮਰੀਕਾ ਦੇ ਵਿੱਚ ਵੀ ਚੱਲ ਰਹੇ ਨੇ ਤੇ ਮੈਨੂੰ ਮਿਲੇ ਤੇ ਬੜੀ ਖੂਬਸੂਰਤ ਗੱਲ ਤੁਹਾਡੇ ਨੂੰ ਜਿੱਦਾਂ ਤੁਸੀਂ ਕਿਹਾ ਕਿ ਮਾਨਸਾ ਵੀ ਹੌਲੀ ਹੌਲੀ ਅੱਗੇ ਆ ਰਿਹਾ। ਕਈ ਡਿਸਟ੍ਰਿਕਟ ਏਦਾਂ ਦੇ ਹੈਗੇ ਨੇ ਜਿਨ੍ਹਾਂ ਦੇ ਵਿੱਚੋਂ ਜਾਂ ਤਾਂ ਕਹਿ ਲਓ ਵੀ ਖਿਡਾਰੀ ਅੱਗੇ ਨਹੀਂ ਆ ਪਾਉਂਦੇ ਜਾਂ ਕਈ ਵਾਰੀ ਏਦਾਂ ਵੀ ਹੁੰਦਾ ਵੀ ਉੱਥੇ ਥੋੜੀ ਜਿਹੀ ਅਵੇਅਰਨੈਸ ਦੀ ਵੀ ਘਾਟ ਹੁੰਦੀ ਕਿ ਬੱਚੇ ਕਈ ਜਗ੍ਹਾ ਤੋਂ ਸਪੋਰਟਸ ਵੱਲ ਰੁਚਿਤ ਨਹੀਂ ਹੁੰਦੇ। ਆਪਾਂ ਵੱਡੇ ਸ਼ਹਿਰਾਂ ਕਾਲਜਾਂ ਦੀਆਂ ਗੱਲਾਂ ਕਰ ਲਈਏ ਕਿ ਸਪੋਰਟਸ ਕਾਲਜ ਹੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਨਾਂ ਦੇ ਨਾਲ ਸਪੋਰਟਸ ਇੱਥੇ ਇਸ ਤਰੀਕੇ ਨਾਲ ਜੁੜ ਜਾਂਦਾ ਕਿ ਸਪੋਰਟਸ ਕਾਲਜ ਦੇ ਵੱਲੋਂ ਜਾਣੇ ਜਾਂਦੇ ਨੇ ਤੇ ਉਹ ਕਹਿੰਦੇ ਵੀ ਇਸ ਵਾਰ ਕਬੱਡੀ ਦੇ ਵਿੱਚ ਜਿਹੜੇ ਸਾਡੇ ਕੋਲ ਖਿਡਾਰੀ ਆਏ ਖੇਡਣ ਦੇ ਲਈ ਕੈਨੇਡਾ ਦੀ ਧਰਤੀ ਤੇ ਵੀ ਕਹਿੰਦੇ ਕੋਈ ਵੀ ਇੱਕ ਜ਼ਿਲ੍ਹੇ ਦਾ ਜਾਂ ਇੱਕ ਜਗ੍ਹਾ ਤੋਂ ਟੀਮ ਨਹੀਂ ਸੀ ਚੱਕੀ। ਸਾਨੂੰ ਇਹ ਨਹੀਂ ਸੀ ਵੀ ਅਸੀਂ ਫਲਾਨੇ ਕਾਲਜ ਤੋਂ ਜਾਂ ਫਲਾਨੀ ਟੀਮ ਦੀ ਟੀਮ ਹੀ ਚੱਕ ਲਏ, ਕਹਿੰਦੇ ਅਸੀਂ ਇਹ ਦੇਖਿਆ ਵੀ ਖੇਡ ਕੌਣ ਵਧੀਆ ਰਿਹਾ ਆ, ਜਿਹੜਾ ਵਧੀਆ ਖੇਡ ਰਿਹਾ ਆ, ਖੇਡ ਮੈਦਾਨ 'ਚ ਵਧੀਆ ਕੁੱਦ ਰਿਹਾ, ਭਾਵੇਂ ਉਹ ਤਰਨ ਤਾਰਨ ਤੋਂ ਆ ਜਾਓ, ਕਿਤਿਓਂ ਵੀ ਆ ਜਾਓ, ਮਾਨਸੇ ਤੋਂ ਵੀ ਆ, ਤੇ ਅਸੀਂ ਕੋਸ਼ਿਸ਼ ਕੀਤੀ ਵੀ ਇਸ ਤਰੀਕੇ ਨਾਲ ਇੱਕ ਟੀਮ ਨੂੰ ਬਣਾਇਆ ਜਾਵੇ ਤੇ ਲੈ ਕੇ ਆਂਦਾ ਜਾਵੇ। ਸੋ ਤੁਹਾਡਾ ਮਾਨਸਾ ਵਧਾਈ ਦਾ ਪਾਤਰ ਆ ਜੀ ਤੇ ਬਾਕੀ ਜਿਵੇਂ ਜਿਵੇਂ ਖੇਡਾਂ ਨੂੰ ਤਵੱਜੋ ਮਿਲਦੀ ਆ ਤੇ ਉਵੇਂ ਉਵੇਂ ਖਿਡਾਰੀ ਉਤਸ਼ਾਹਿਤ ਹੁੰਦੇ ਨੇ ਔਰ ਜਿੱਥੇ ਤੱਕ ਨਹੀਂ ਵੀ ਪਤਾ ਸੀ ਕਿਸੇ ਚੀਜ਼ ਦਾ ਜਾਂ ਫੀਲਡ ਦਾ ਉੱਥੋਂ ਤੱਕ ਵੀ ਕਈ ਖੇਡ ਦੇ ਫੀਲਡ ਦੀ ਗੱਲ ਕਰ ਲਈਏ, ਐਂਟਰਟੇਨਮੈਂਟ ਦੇ ਫੀਲਡ ਦੀ ਗੱਲ ਕਰ ਲਈਏ, ਕਿਸੇ ਹੋਰ ਦੀ, ਸੋ ਜਿਵੇਂ ਜਿਵੇਂ ਅਵੇਅਰਨੈਸ ਵੱਧਦੀ ਹੈ ਤੇ ਪਤਾ ਚੱਲਦਾ ਹੈ ਤੇ ਲੋਕ ਉਤਸ਼ਾਹਿਤ ਹੁੰਦੇ ਨੇ। ਬਿਲਕੁਲ ਮਨਪ੍ਰੀਤ ਜੀ, ਗੱਲ ਇਦਾਂ ਜਿਹੜਾ ਪੰਜਾਬ ਹੈ ਮਤਲਬ ਪੰਜਾਬ ਉੱਭਰ ਕੇ ਆ ਰਿਹਾ, ਨਹੀਂ ਤੇ ਪੰਜਾਬ ਦੇ ਵਿੱਚ ਪੈਸੇ ਕਹਿ ਰਹੇ ਸੀ ਵੀ ਮਤਲਬ ਜਿਹੜੇ ਨੇ ਨੌਜਵਾਨ ਪੀੜ੍ਹੀ ਖਤਮ ਹੁੰਦੀ ਆ ਰਹੀ ਆ, ਇੱਦਾਂ ਦਾ ਕੁਛ ਨਹੀਂ ਹੈਗਾ ਅਤੇ ਨੌਜਵਾਨ ਅੱਜ ਵੀ ਉਹਨਾਂ ਦੇ ਵਿੱਚ ਪੰਜਾਬੀ ਖੂਨ ਆ ਅਤੇ ਇਸ ਕਰਕੇ ਪੰਜਾਬੀ ਬਹੁਤ ਉੱਪਰ ਆ ਰਹੇ ਨੇ। ਸਾਨੂੰ ਮਾਣ ਦੀ ਗੱਲ ਹੈ ਇੰਡੀਆ ਇਸ ਟਾਈਮ ਬਹੁਤ ਜ਼ਿਆਦਾ ਵਧੀਆ ਮੈਡਲ ਲੈ ਰਿਹਾ ਹੈ ਨਾ, ਅਤੇ ਅੱਜ ਜੈਵਲਿਨ ਥਰੋ ਦੇ ਵਿੱਚ ਬੜੀ ਵੱਡੀ ਮਤਲਬ ਤੁਹਾਨੂੰ ਖਬਰ ਦੱਸਣ ਲੱਗਾ, 88 ਮੀਟਰ ਦੂਸਰੇ ਇੱਕ ਨਾਲ ਦੇ ਮੁੰਡੇ ਨੇ ਚੋਪੜੇ ਦੇ ਨੇ ਲਾਈ ਹੈ ਅਤੇ ਉਹ ਜਿਹੜਾ ਕਿ ਉਹਨਾਂ ਨੂੰ ਟ੍ਰੇਨਿੰਗ ਕਰਾਉਂਦੇ ਆ ਜਾਂ ਅਸੀਂ ਸਾਰੇ ਇਕੱਠੇ ਟ੍ਰੇਨਿੰਗ ਕਰਦੇ ਸੀਗੇ ਤੇ ਮੈਨੂੰ ਇੰਨੀ ਖੁਸ਼ੀ ਹੋ ਰਹੀ ਆ ਵੀ ਮੈਨੂੰ ਇਹ ਲੱਗਦਾ ਵੀ ਐਤਕੀ ਓਲੰਪਿਕ ਦੇ ਵਿੱਚ ਸਾਡੇ ਬਹੁਤ ਮੈਡਲ ਆਉਣੇ ਨੇ। ਮੈਨੂੰ ਲੱਗਦਾ ਕੁਲਵਿੰਦਰ ਜੀ ਆਪਣੇ ਪੰਜਾਬੀਆਂ ਦਾ ਜਿਹੜੀ ਖੁਰਾਕ ਹੈ ਨਾ ਉਹ ਪਤਾ ਲੱਗਦੀ ਕਿ ਉਹ ਚੜ੍ਹ ਕੇ ਬੋਲ ਰਹੀ ਹੈ ਇਸ ਵੇਲੇ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਖੁਰਾਕ ਦੇ ਮਾਮਲੇ ਤਾਂ ਵੈਸੇ ਹੀ ਪੰਜਾਬੀ ਤੁਹਾਨੂੰ ਪਤਾ ਹਰ ਜਗ੍ਹਾ ਦੇ ਉੱਪਰ ਰਹਿੰਦੇ ਨੇ, ਕਿਤੇ ਵੀ ਚੱਲ ਜਾਓ ਤੁਸੀਂ, ਇਹ ਸਭ ਤੋਂ ਵੱਡੀ ਪੰਜਾਬੀਆਂ ਦੀ ਖਾਸੀਅਤ ਹੁੰਦੀ ਹੈ ਉਹ ਕਦੇ ਵਾਸਤੇ ਖਾਣ ਪੀਣ ਦੇ ਮਾਮਲੇ ਵਿੱਚ ਕਦੇ ਪੈਸੇ ਦੇ ਜਾਂ ਉਹ ਚੀਜ਼ ਦੀ ਕਦੇ ਨਹੀਂ ਕਰਨਗੇ, ਹਮੇਸ਼ਾ ਹਰ ਇੱਕ ਨੂੰ ਇਹ ਸੋਚਦੇ ਨੇ ਵੀ ਅਸੀਂ ਖਾਣਾ ਖਵਾਈਏ ਅਤੇ ਅਗਲਾ ਬੰਦਾ ਖੁਸ਼ ਹੋ ਜਾਏ। ਮੈਂ ਇੱਥੇ ਗੱਲ ਦਾ ਜ਼ਿਕਰ ਕਰਨਾ ਚਾਹੂੰਗੀ, ਜਦੋਂ ਆਪਾਂ ਕਹਿੰਦੇ ਹਾਂ ਕਿ ਕੁਲਵਿੰਦਰ ਜੀ ਨੇ ਬੜੀ ਵਧੀਆ ਗੱਲ ਕਹੀ, ਕਹਿੰਦੇ ਕਿ ਐ ਨਹੀਂ ਆ ਵੀ ਉੱਥੇ ਲੋਕਾਂ ਨੂੰ ਪਤਾ ਨਹੀਂ ਆ ਜਾਂ ਲੋਕ ਗੇਮਾਂ ਛੱਡ ਕੇ, ਸੋ ਬਹੁਤ ਵਧੀਆ ਖੇਡ ਪ੍ਰਦਰਸ਼ਨ ਹੈ, ਨੌਜਵਾਨਾਂ ਦੇ ਵਿੱਚ ਰੁਚੀ ਆ, ਹੋ ਇੱਦਾਂ ਕਿਹਾ ਕਿ ਅਸੀਂ ਮੇਰਾ ਪੂਰਾ ਖਬਰਾਂ ਤੇ ਡਿਪੈਂਡ ਕਰਦੇ ਹਾਂ, ਸੋ ਜਿਹੜੀਆਂ ਕਈ ਵਾਰੀ ਮੀਡੀਆ ਆ ਉਹ ਵੀ ਹੈਡਲਾਈਨ ਅਸੀਂ ਪੜ੍ਹਦੇ ਹਾਂ, ਕੋਈ ਹੋਰ ਹੁੰਦੀ ਆ ਵਿੱਚੋਂ ਕੋਈ ਜਿਹੜਾ ਹੋਰ ਕੁਛ ਨਿਕਲ ਆਉਂਦਾ ਹੈ ਹਨਾ, ਸੋ ਕਈ ਵਾਰੀ ਅਸੀਂ ਸੁਰਖੀਆਂ ਬਟੋਰਨ ਦੇ ਮਾਮਲੇ ਦੇ ਵਿੱਚ ਕਿ ਸਾਡੀ ਖਬਰ ਵਾਇਰਲ ਹੋ ਜੇ ਸਾਡੀ ਹੋ ਜੇ ਅਸੀਂ ਪਹਿਲਾਂ ਛਾਪਦੀ ਤਾਂ ਬਹੁਤ ਜਿਹੜਾ ਘਾਲਾ ਮਾਲਾ ਵੀ ਹੋ ਜਾਂਦਾ। ਬਹੁਤ ਟਾਈਮ ਤੋਂ ਅਸੀਂ ਇੱਕ ਹੀ ਹੈਡਲਾਈਨ ਅੱਜ ਤੱਕ ਅਖਬਾਰਾਂ 'ਚ ਸੁਣਦੇ ਹਾਂ, ਪੰਜਾਬ 6ਵਾਂ ਨਸ਼ਿਆਂ ਦਾ ਦਰਿਆ, ਪੰਜਾਬ 'ਚ ਵਹਿ ਗਿਆ 6ਵਾਂ ਨਸ਼ਿਆਂ ਦਾ ਦਰਿਆ। ਆਪਾਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਵੀ ਜਾਂਦੇ ਹਾਂ, ਅਸੀਂ ਐਕਸੀਡੈਂਟ ਹੁੰਦੇ ਵੀ ਦੇਖੇ ਆ, ਆਪਾਂ ਆਪਣੇ ਹੀ ਲਾਗੋਂ ਬੰਨੋਂ ਆਪਾਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਐਗਜ਼ਾਮਪਲਾਂ ਜਿਹੜੀਆਂ ਨਸ਼ਿਆਂ 'ਚ ਗੁੜੋ 'ਚ ਪੰਜਾਬ ਤੋਂ ਪੀੜ੍ਹੀ ਇੱਥੇ ਆਈ, ਜੇ ਉੱਥੇ ਬਚੇ ਸੀ ਤਾਂ ਮਾਪਿਆਂ ਤੋਂ ਅੱਖੋਂ ਤੋਂ ਪਰੋਖੇ ਹੋ ਕੇ
ਉਹ ਇੱਥੇ ਉਹ ਜ਼ਹਿਰ ਉਗਲਣ ਲੱਗ ਗਏ ਔਰ ਜ਼ਮੀਨਾਂ ਜਾਇਦਾਦਾਂ ਵੇਚ ਕੇ ਆਏ। ਚਾਹੁੰਦੇ ਤਾਂ ਉਹ ਪੰਜਾਂ ਪੰਜਾਂ ਛਿਆਂ ਛਿਆਂ ਦਸਾਂ ਦਸਾਂ ਸਾਲਾਂ 'ਚ ਆਪਣੇ ਘਰ ਨੂੰ ਕੀ ਪਿੰਡ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਸੀ। ਜਦੋਂ ਅਸੀਂ ਅਮੈਰੀਕਾ ਵਰਗੀ ਐਡੀ ਰਿਚ ਕੰਟਰੀ ਦੀ ਗੱਲ ਕਰਦੇ ਹਾਂ ਤੇ ਇੰਨਾ ਕੰਮ ਔਰ ਇੰਨਾ ਪੈਸਾ ਜਿੱਥੋਂ ਜਾ ਕੇ ਲੋਕਾਂ ਨੇ ਬਹੁਤ ਕੁੱਝ ਬਣਾਇਆ ਵੀ ਔਰ ਕਈ ਇਹੋ ਜਿਹੇ NRI ਜਿਹੜੇ ਮਿਸਾਲ ਨੇ ਆਪਣੇ ਇਲਾਕਿਆਂ ਨੂੰ ਵੀ ਉਹਨਾਂ ਨੇ ਉੱਚਿਆਂ ਚੱਕਿਆ ਹਨਾ। ਤੋ ਇੱਥੇ ਆ ਕੇ ਵੀ ਕਈ ਇਹੋ ਜਿਹੀਆਂ ਐਗਜ਼ਾਮਪਲਾਂ ਮਿਲੀਆਂ ਨੌਜਵਾਨਾਂ ਦੀਆਂ ਜਿਹੜੇ ਇੱਥੇ ਆ ਕੇ ਵੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਏ। ਮਾੜੇ ਚੰਗੇ ਕੰਮ, ਐਕਸੀਡੈਂਟ, ਮਾੜੀਆਂ ਚੰਗੀਆਂ ਜਗ੍ਹਾ, ਮਾੜੇ ਚੰਗੇ ਲੋਕ ਤੁਹਾਨੂੰ ਹਰੇਕ ਜਗ੍ਹਾ ਤੇ ਮਿਲਣਗੇ। ਹਾਂ, ਸਿਸਟਮ ਦਾ ਜ਼ਰੂਰ ਫਰਕ ਹੋ ਸਕਦਾ ਮਾੜਾ ਚੰਗਾ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਹੁਤ ਨੌਜਵਾਨ ਪੀੜ੍ਹੀ ਜਿਹੜੀ ਪੰਜਾਬ ਦੇ ਵਿੱਚ ਹੈਗੀ ਅਜੇ ਵੀ ਕੁਛ ਕਰਨਾ ਚਾਹੁੰਦੀ ਆ ਜਾਂ ਕੁਝ ਕਰ ਵੀ ਰਹੀ, ਇਹੋ ਜਿਹੀਆਂ ਐਗਜ਼ਾਮਪਲਾਂ ਵੀ ਆ ਜਿਨ੍ਹਾਂ ਨੇ ਵਿਦੇਸ਼ ਤੋਂ ਜਾ ਕੇ ਉੱਥੇ ਐਗਜ਼ਾਮਪਲਾਂ ਖੜੀਆਂ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਰੇਹੜੀਆਂ ਲਗਾਈਆਂ, ਕੁਛ ਨਾ ਕੁਛ ਕੀਤਾ ਉਹਨਾਂ ਨੇ, ਦੱਸਿਆ ਚੰਗੇ ਭਲਾ ਭਲੇ ਘਰਾਂ ਦੇ ਪੜ੍ਹੇ ਲਿਖੇ ਕਾਕਿਆਂ ਨੇ ਵੀ ਬਾਈ ਅਸੀਂ ਉੱਥੇ ਜਾ ਕੇ ਵੀ ਮਿਹਨਤਾਂ ਕਰਦੇ ਤੇ ਅਸੀਂ ਉੱਥੋਂ ਸਿੱਖ ਕੇ ਆਏ ਹਾਂ। ਬਿਲਕੁਲ ਮਨਪ੍ਰੀਤ ਜੀ, ਮਨਪ੍ਰੀਤ ਜੀ, ਗੱਲ ਇਦਾਂ ਹੈਗੀ ਆ, ਹਰ ਇੱਕ ਇਨਸਾਨ ਕੀ ਕਰਦਾ, ਸੋਸ਼ਲ ਮੀਡੀਆ ਤੇ ਮੈਂ ਕਾਫੀ ਚਿਰ ਦੇਖਿਆ ਜ਼ਿਆਦਾਤਰ ਜਿਹੜੀਆਂ ਬੈਡ ਚੀਜ਼ਾਂ ਹੁੰਦੀਆਂ ਨੇ ਉਹ ਜ਼ਿਆਦਾ ਦਿਖਾਉਂਦਾ, ਚੰਗੀ ਚੀਜ਼ ਨਹੀਂ ਦਿਖਾਉਂਦਾ। ਹੁਣ ਮੈਂ ਭਾਈ ਨਾਲ ਗੱਲ ਕਰਦਾ ਸੀਗਾ ਡਾਕਟਰ ਸਾਹਿਬ ਨਾਲ ਵੀ ਜਿਹੜਾ ਅਸੀਂ ਕੁਛ ਚੀਜ਼ ਲੈ ਕੇ ਆ ਰਹੇ ਹਾਂ, ਅਸੀਂ ਕਹਿੰਦੇ ਹਾਂ ਜੇ ਬਦਲਣਾ ਚਾਹੀਏ ਤਾਂ ਇਕੱਲਾ ਇਕੱਲਾ ਇਨਸਾਨ ਬਦਲ ਸਕਦਾ, ਪਰ ਗੱਲ ਕੀ ਆ, ਤੁਸੀਂ ਪਹਿਲਾਂ ਆਪਣੇ ਤੋਂ ਸਟਾਰਟ ਕਰੋ। ਹੁਣ ਅਸੀਂ ਜਿਹੜੀ ਇੱਕ ਚੀਜ਼ ਸਟਾਰਟ ਕਰ ਲਾਂਗੇ ਉਹ ਸਾਰੇ ਡਾਕਟਰ ਸਾਹਿਬ ਦੀ ਬਦੌਲਤ ਹੋਣ ਲੱਗੀ ਹੈ। ਮਤਲਬ ਇੱਕ ਛੋਟਾ ਜਿਹਾ ਸਟੈਪ ਲਵਾਂਗੇ ਤਾਂ ਸਾਡੇ ਨਾਲ ਮਤਲਬ ਕਹਿੰਦੇ ਹੁੰਦੇ ਨੇ ਇੱਕ ਸਮੁੰਦਰ ਬਣ ਜਾਣਾ, ਇੱਕ ਬੂੰਦ ਤੋਂ ਸਮੁੰਦਰ ਕਿੱਦਾਂ ਬਣਦਾ ਜੇ ਤੁਸੀਂ ਉਸ ਚੀਜ਼ ਨੂੰ ਲੈ ਕੇ ਆਓਗੇ। ਹਾਂ, ਜੇ ਤੁਸੀਂ ਕਹੀ ਹੋਵੋ ਬੈਡ ਬੈਡ ਜਾਂ ਡਰੱਗ ਹੈ ਜਾਂ ਇੱਦਾਂ, ਉਹਨੂੰ ਛੱਡ ਕੇ ਜੇ ਉਹਦਾ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ 100% ਹੈ ਉਹ ਸਾਰੇ ਉੱਧਰ ਨੂੰ ਹੋ ਜਾਂਦੇ ਨੇ। ਹੁਣ ਅਸੀਂ ਉਹ ਚੀਜ਼ ਨੂੰ ਲੈ ਕੇ ਆ ਰਹੇ ਹਾਂ, ਇਸੇ ਕਰਕੇ ਭਾਈ ਨਾਲ ਗੱਲ ਕੀਤੀ ਸੀਗੀ। ਮਤਲਬ ਬਹੁਤ ਵੱਡੇ ਪਲੇਟਫਾਰਮ ਵੀ ਲੈ ਕੇ ਆ ਰਹੇ ਹਾਂ, ਬਹੁਤ ਆਪਦੇ ਲਈ ਮਤਲਬ ਉਹ ਚੀਜ਼ਾਂ ਪੈਦਾ ਕਰਨ ਜਾ ਰਹੇ ਹਾਂ ਜਿਹੜੀਆਂ ਇਹ ਚੀਜ਼ਾਂ ਨੂੰ ਇਗਨੋਰ ਕਰਨ, ਕਿਉਂਕਿ ਅਸੀਂ ਗੱਲਾਂ ਤਾਂ ਕਰੀ ਜਾਂਦੇ ਹਾਂ ਵੀ ਫਲਾਣੇ ਨੂੰ ਨਸ਼ਾ ਕਰੀ ਜਾਂਦਾ, ਉਹ ਰੁਕ ਜਾਓ, ਐਂ ਕਰ ਜਾਓ, ਪਰ ਕਰ ਕੀ ਰਹੇ ਹਾਂ? ਮਤਲਬ ਮੇਨ ਮਕਸਦ ਉਹ ਕੀ ਆ? ਬਿਲਕੁਲ ਜੀ ਮਨਪ੍ਰੀਤ ਜੀ, ਇੱਥੇ ਇੱਕ ਵੱਡੀ ਐਗਜ਼ਾਮਪਲ ਮੈਂ ਹੀ ਦੇ ਦਿੰਦਾ ਤੁਹਾਨੂੰ ਕਿ ਹੁਣ ਆਪਾਂ ਚੰਗੀਆਂ ਗੱਲਾਂ ਕਰ ਰਹੇ ਹਾਂ, ਨਸ਼ੇ ਤੋਂ ਰੋਕਣ ਦੀਆਂ ਗੱਲਾਂ ਕਰ ਰਹੇ ਹਾਂ ਜਾਂ ਸਪੋਰਟਸ ਦੀ ਗੱਲ ਕਰ ਰਹੇ ਹਾਂ ਜਾਂ ਆਪਾਂ ਪੋਜ਼ਿਟਿਵ ਗੱਲਾਂ ਕਰ ਰਹੇ ਹਾਂ, ਅਤੇ ਕੋਈ ਕਾਲਰ ਕਾਲ ਨਹੀਂ ਕਰ ਰਿਹਾ, ਜੇ ਆਪਾਂ ਹੁਣ ਕੋਈ ਗਲਤ ਜਿਹਾ ਟਾਕ ਸ਼ੋ ਸ਼ੁਰੂ ਕਰ ਲਈਏ ਤੁਸੀਂ ਉੱਤੇ ਫਟਾਫਟ ਕਾਲ ਆਉਣਗੇ। ਤੁਹਾਡੇ ਕਹਿਣ ਦਾ ਭਾਵ ਜਦੋਂ ਤੁਸੀਂ ਕਿਹਾ ਕੋਈ ਗਲਤ ਨਿਊਜ਼ ਹੁੰਦੀ ਆ ਉਹ ਛੇਤੀ ਵਾਇਰਲ ਹੁੰਦੀ ਆ, ਚੰਗੀ ਚੀਜ਼ ਵੱਲ ਲੋਕ ਧਿਆਨ ਨਹੀਂ ਦਿੰਦੇ। ਡਾਕਟਰ ਸਾਹਿਬ, ਗੱਲ ਤੁਹਾਡੀ ਬਿਲਕੁਲ ਸਹੀ ਹੈ, ਪਰ ਗੱਲ ਕੀ ਆ, ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਪਰ ਇਹ ਹੈ ਵੀ ਉਹ ਜਦੋਂ ਇਹ ਟਾਈਮ ਤੁਰ ਪਿਆ, ਇਹ ਲੋਕ ਇੰਨੇ ਮਤਲਬ ਅਵੇਅਰਨੈਸ ਨੇ, ਇੰਨੇ ਮਤਲਬ ਦਿਲ ਦੇ ਸਾਫ਼ ਨੇ, ਜਦੋਂ ਫਿਰ ਤੁਰ ਪਾਉਂਦੇ ਨੇ ਫਿਰ ਉਹਨੂੰ ਰੋਕਣ ਦਾ ਮਤਲਬ ਜਗ੍ਹਾ ਨਹੀਂ ਹੁੰਦੀ ਜਿੱਥੇ ਫਿਰ ਉਹ ਤੁਰਦੇ ਨੇ ਜਦੋਂ। ਜੀ ਬਿਲਕੁਲ, ਔਰ ਨਾਲ ਨਾਲ ਖਬਰਾਂ ਚੱਲ ਰਹੀਆਂ ਅਤੇ ਨਾਲ ਅਸੀਂ ਬਹੁਤ ਜਲਦੀ ਤੁਹਾਨੂੰ ਦੱਸਿਆ ਕਿ ਬਹੁਤ ਜਲਦੀ ਤੇਜਿੰਦਰ ਤੂਰ ਹੋਰਾਂ ਦੇ ਨਾਲ ਵੀ ਜੁੜ ਰਹੇ ਹਾਂ, ਸਾਡੇ ਮਹਿਮਾਨ ਹੋਣਗੇ, ਤੁਸੀਂ ਉਹਨਾਂ ਨੂੰ ਮੁਬਾਰਕਬਾਦ ਵੀ ਦੇ ਸਕਦੇ ਹੋ, ਤੁਸੀਂ ਆਸ਼ੀਰਵਾਦ ਵੀ ਦੇ ਸਕਦੇ ਹੋ, ਤੁਸੀਂ ਉਹਨਾਂ ਤੋਂ ਸਵਾਲ ਵੀ ਪੁੱਛ ਸਕਦੇ ਹੋ ਕਿ ਕਿੰਨਾ ਚਿਰ ਲੱਗਿਆ ਇੱਥੇ ਤੱਕ ਪਹੁੰਚਣ ਲਈ। ਸੋ ਨੰਬਰ ਹੋਵੇਗਾ ਸਾਡਾ 9057990999, ਅਤੇ ਪ੍ਰੋਗਰਾਮ ਦਾ ਹਿੱਸਾ ਜਸਟ ਵੈਜੀ ਰੈਸਟੋਰੈਂਟ ਦੇ ਸਹਿਯੋਗ ਦੇ ਨਾਲ ਅਸੀਂ ਪੇਸ਼ ਕਰ ਰਹੇ ਹਾਂ, ਪਿਓਰ ਵੈਜੀਟੇਰੀਅਨ ਖਾਣਾ 284 ਰਿੰਡਾ ਰੋਡ ਦੇ ਉੱਤੇ ਆ, 905-452-3627 ਇਹਨਾਂ ਦਾ ਨੰਬਰ ਹੈ। ਔਰ ਵਿਆਹ ਸ਼ਾਦੀ ਲਈ ਭਾਜੀ ਤਿਆਰ ਕਰਦੇ ਨੇ, ਔਰ ਅੰਮ੍ਰਿਤਸਰੀ ਕੁਲਚੇ ਤਿਆਰ ਕਰਦੇ ਨੇ, ਔਰ ਮਨਪ੍ਰੀਤ ਹੁਰੀ ਜਾਣ ਤੋਂ ਪਹਿਲਾਂ ਇੱਥੋਂ ਖਾ ਕੇ ਗਏ ਨੇ। ਮਨਪ੍ਰੀਤ ਜੀ, ਤੁਸੀਂ ਤਰਨ ਤਾਰਨ ਏਰੀਏ ਅੰਮ੍ਰਿਤਸਰ ਤੋਂ ਹੋ, ਉੱਧਰ ਵੀ ਤੁਸੀਂ ਅੰਮ੍ਰਿਤਸਰ ਦੇ ਵੀ ਕੁਲਚੇ ਖਾਧੇ ਹੋਣਗੇ, ਜਲੰਧਰ ਦੇ ਵੀ ਖਾਧੇ ਹੋਣਗੇ, ਤੇ ਇੱਥੋਂ ਦੇ ਤੁਹਾਨੂੰ ਕਿੱਦਾਂ ਲੱਗੇ? ਬਹੁਤ ਸਵਾਦ, ਸੋ ਜਸਟ ਵੈਜੀ ਵਾਲਿਆਂ ਦਾ ਤਾਂ ਕੋਈ ਕਹਿ ਸਕਦੇ ਆ ਵੀ ਮੁਕਾਬਲਾ ਹੀ ਨਹੀਂ ਕੁਲਚਿਆਂ ਦਾ। ਔਰ ਮੈਂ ਸੱਚੀ ਦੱਸਾਂ ਵੀ ਅਸੀਂ ਸਾਰਿਆਂ ਨੇ, ਮੈਂ ਸੀ, ਮਿਸ ਵਰਲਡ ਦੀਆਂ ਪੰਜਾਬਣ ਮੁਟਿਆਰਾਂ ਸੀ, ਈਵਨ ਸੁਖੀ ਜੀ ਹੁਣੇ ਵੀ ਨਾਲ ਹੀ ਸੀ, ਔਰ ਮੱਕੀ ਦੀਆਂ ਰੋਟੀਆਂ, ਸਾਗ ਤਾਜ਼ਾ ਤਾਜ਼ਾ ਬਣ ਕੇ ਆਇਆ, ਔਰ ਵਾਈਟ ਚਣਿਆਂ ਦੇ ਨਾਲ ਇੰਨੇ ਸੋਹਣੇ ਕੁਲਚੇ ਬਣ ਕੇ ਆਏ, ਮੇਥੀ ਮੇਥਰੇ ਉੱਪਰ ਜੋ ਵੀ ਪਾਏ ਹੋਏ ਸੀ, ਸਟਫਿੰਗ ਇੰਨੀ ਵਧੀਆ ਸੀ ਕਿ ਬਿਲਕੁਲ ਵੀ ਹੈਵੀ ਨਹੀਂ ਲੱਗਿਆ ਖਾ ਕੇ, ਔਰ ਸਾਰਿਆਂ ਨੇ ਰੱਜ ਰੱਜ ਕੇ ਖਾਧੇ, ਰੱਜ ਰੱਜ ਕੇ ਸਾਰਿਆਂ ਨੇ ਖਾਣ ਤੋਂ ਬਾਅਦ ਤਾਰੀਫ਼ ਵੀ ਕੀਤੀ। ਸੋ ਇੱਕ ਚੀਜ਼ ਹੋਰ ਬੜੀ ਵਧੀਆ ਲੱਗੀ ਕਿ ਭਾਜੀ ਆਰਡਰ ਦੇ ਉੱਪਰ ਵੀ ਜਾਂ ਓਦਾਂ ਵੀ ਤੁਸੀਂ ਜਿਹੜੀ ਆ ਭਾਜੀ ਇਹਨਾਂ ਤੋਂ ਬਣਵਾ ਸਕਦੇ ਹੋ, ਔਰ ਪੰਜਾਬ ਨੂੰ ਜੇ ਤੁਸੀਂ ਮਿਸ ਕਰਦੇ ਹੋ ਔਰ ਪੰਜਾਬੀ ਵੈਡਿੰਗਸ ਇੱਧਰ ਕਰ ਰਹੇ ਹੋ, ਪੰਜਾਬੀ ਹਲਵਾਈਆਂ ਨੂੰ ਮਿਸ ਕਰ ਰਹੇ ਹੋ, ਤੇ ਭਾਜੀ ਦਾ ਵੀ ਕੋਈ ਤੋੜ ਨਹੀਂ, ਅਸੀਂ ਉਹ ਵੀ ਸਵਾਦ ਚੱਖ ਕੇ ਆਏ ਹਾਂ। ਅੱਛਾ ਮਨਪ੍ਰੀਤ ਜੀ, ਭਾਜੀ ਦੇ ਵਿੱਚੋਂ ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚੋਂ ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ, ਜਦੋਂ ਕਿਤੇ ਜਾਂਦੇ ਹੋ ਤਾਂ ਕਿਹੜੀ ਚੀਜ਼ ਨੂੰ ਐਨ ਥਾਲੀ ਭਰ ਕੇ ਖਾਂਦੇ? ਸੁਖੀ ਜੀ, ਮੈਂ ਤਾਂ ਬੂੰਦੀ, ਸਾਡੇ ਮੈਨੂੰ ਬੂੰਦੀ ਕਿਤੇ ਦਬਾਬੇ ਵਾਲ ਮਿਲਦੀ ਨੀ। ਸੋ ਇੱਕ ਤਾਂ ਲੱਡੂ ਵੱਟਦੇ ਨੇ, ਉਹਦਾ ਥੋੜਾ ਬਹੁਤਾ ਮਟੀਰੀਅਲ ਦਾ ਫਰਕ ਹੋਗਾ, ਇੱਕ ਛੋਟੇ ਛੋਟੇ ਦਾਣੇ ਹੁੰਦੇ ਨੇ ਬੂੰਦੀ ਦੇ, ਬਦਾਨਾ ਮੋਟਾ ਹੁੰਦਾ,
ਸੋ ਮੈਂ ਬੂੰਦੀ ਨੂੰ ਇੰਨਾ ਮਿਸ ਕਰਦੀ ਹਾਂ। ਪੀਲੇ ਰੰਗ ਦੀ ਬੂੰਦੀ ਹੁੰਦੀ ਆ ਉਹ, ਨਾਲ ਉਹਦੇ ਵਿੱਚ ਸੇਵੀਆਂ ਜਿਹੀਆਂ ਵੱਟੀਆਂ ਹੁੰਦੀਆਂ, ਭੁਜੀਏ ਵਰਗੀਆਂ, ਸੋ ਉਹ ਨਮਕ ਵਾਲੀਆਂ ਹੁੰਦੀਆਂ। ਸੋ ਮੈਨੂੰ ਉਹਨਾਂ ਦਾ ਮੈਚ ਇੰਨਾ ਵਧੀਆ ਲੱਗਦਾ ਕਿ ਉਹ ਅੱਜ ਕੱਲ ਮਾਝੇ ਦੇ ਵਿੱਚ ਤਾਂ ਬਣਾਉਂਦੇ ਹੀ ਬਣਾਉਂਦੇ ਨੇ, ਪਰ ਕਈ ਲੋਕਾਂ ਦਾ ਰਿਵਾਜ਼ ਥੋੜਾ ਬਹੁਤਾ ਜਿਹੜਾ ਘੱਟ ਗਿਆ। ਪਰ ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ, ਸੱਚ ਜਾਣਿਓ 30-30 ਕਿਲੋ ਦੀਆਂ ਡਰੰਮੀਆਂ, 40-40 ਦੀਆਂ ਭਰੀਆਂ ਹੁੰਦੀਆਂ ਨੇ, ਤਿੰਨ ਤਿੰਨ ਚਾਰ ਚਾਰ ਉਸੇ ਬੂੰਦੀ ਦੇ ਨਾਲ, ਤੇ ਉਹਦੀ ਵਾਈਟ ਸ਼ੱਕਰ ਪਾਰੇ, ਤੇ ਉਹ ਜਿਹੜੀ ਮਿਕਸ ਭੁਜੀਏ ਵਾਲੀ ਤੇ ਖੱਟੀ ਮਿੱਠੀ, ਮਤਲਬ ਪੀਲੇ ਰੰਗ ਦੀ ਮਿੱਠੀ ਮਨਪ੍ਰੀਤ ਜੀ, ਤੁਹਾਨੂੰ ਪਤਾ ਔਰ ਕੁਲਵਿੰਦਰ ਜੀ ਤੁਹਾਨੂੰ ਵੀ ਯਾਦ ਹੋਣਾ ਕਿ ਉਦੋਂ ਵਿਆਹਾਂ ਦੇ ਉੱਤੇ ਜਿਹੜੀ ਸਿਆਣੇ ਘਰ ਦੀ ਮਤਲਬ ਸਿਆਣੀ ਔਰਤ ਹੁੰਦੀ ਸੀਗੀ, ਕਹਿ ਲਈਏ ਜਿਹੜੀ ਭਾਜੀ ਨੂੰ ਵਿਆਹਾਂ ਦੇ ਜਿੰਦਾ ਲਾ ਕੇ ਰੱਖ ਦਿੰਦੇ, ਬਿਲਕੁਲ ਉਹ ਇੱਕ ਕਮਰਾ ਚਾਚਾ ਉਹਦੇ ਲਈ ਬਣਾਇਆ ਜਾਂਦਾ ਹੈ, ਤਿਆਰ ਕੀਤਾ ਜਾਂਦਾ ਹੈ, ਉੱਥੇ ਲਾ ਕੇ ਡਿਊਟੀ ਲਾਈ ਜਾਂਦੀ ਸੀ ਸਪੈਸ਼ਲੀ ਜਿੱਥੇ ਸਭ ਤੋਂ ਜ਼ਿਆਦਾ ਭਰੋਸਾ ਹੋਵੇ। ਸਭ ਤੋਂ ਜ਼ਿਆਦਾ ਮਖਾਣੇ ਤੇ ਮਤਲਬ ਲੱਡੂ ਜਿਹੜੇ ਹੁੰਦੇ ਸੀਗੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਖਾਂਦੇ ਸੀ। ਅੱਛਾ, ਜਦੋਂ ਗਾਉਣ ਵੇਲੇ ਜਾਂਦੇ ਸੀ, ਮੈਨੂੰ ਇੱਕ ਗੱਲ ਹੋਰ ਕਲੀਅਰ ਕਰਿਓ, ਜਦੋਂ ਸਾਡੇ ਮਾਝੇ ਦੇ ਵਿੱਚ ਗਾਉਣ ਬਿਠਾਇਆ ਜਾਂਦਾ 6-7 ਦਿਨਾਂ ਦਾ, ਹੁਣ ਤੇ 2-3 ਦਿਨਾਂ ਦਾ ਰਹਿ ਗਿਆ, ਤੇ ਉਦੋਂ ਜਿਹੜੇ ਸੀਗੇ ਪਤਾਸੇ ਮਿਲਦੇ ਹੁੰਦੇ ਸੀਗੇ ਵਿਆਹ ਵਾਲੇ ਘਰੋਂ, ਤੇ ਜਾਂਦੇ ਸਮੇਂ ਜਿਹੜੇ ਲੋਕ ਗਾਉਣ, ਬੁੜੀਆਂ ਜਿਹੜੀਆਂ ਗਾਉਣ ਜਾਂਦੀਆਂ ਸੀ, ਉਹ ਕੁਛ ਨਾ ਕੁਛ ਸ਼ਗਨ ਲਈ ਲੈ ਕੇ ਜਾਂਦੀਆਂ ਸੀ ਭੇਟਾ, ਤੇ ਉਹ ਜਿਹੜੀ ਭੇਟਾ ਹੁੰਦੀ ਸੀ ਉਹ ਨੈਣ ਦੀ ਹੁੰਦੀ ਸੀਗੀ, ਹਨਾ, ਤੇ ਉਹ ਭੇਟਾ ਦੇ ਰੂਪ ਦੇ ਵਿੱਚ ਜਾਂ ਤਾਂ ਕਣਕ ਲੈ ਕੇ ਜਾਂਦੀਆਂ ਸੀ, ਆਟਾ ਲੈ ਕੇ ਜਾਂਦੀਆਂ ਸੀ, ਜਾਂ ਫਿਰ ਹੁਣ ਜ਼ਿਆਦਾਤਰ ਪੈਸੇ ਵੀ ਰੱਖ ਆਉਂਦੇ, ਫਿਰ ਜਦੋਂ ਗਾਉਣ ਵਾਲੇ ਘਰੋਂ ਵਾਪਸ ਆਉਣਾ ਤਾਂ ਪਤਾਸੇ ਮਿਲਦੇ ਹੁੰਦੇ ਆ ਕਿੰਨੇ ਕਿੰਨੇ। ਸੋ ਤੁਹਾਡੇ ਦਬਾਬੇ 'ਚ ਕੀ ਰਿਵਾਜ਼ ਸੀਗਾ ਦੇਣ ਦਾ? ਜੀ ਬਿਲਕੁਲ, ਔਰ ਥੋੜ੍ਹੀਆਂ ਕਾਲਾਂ ਲੈ ਲਈਏ ਜੀ। ਪਹਿਲਾਂ ਸਭ ਤੋਂ ਪਹਿਲਾਂ ਮੇਰੇ ਨਾਲ ਇਸ ਟਾਈਮ ਸਾਡੀ ਟੀਮ ਤੋਂ ਰੀਅਲ ਸਟੇਟ ਦੀ ਟੀਮ ਤੋਂ ਰੀਮਿਕਸ ਗੋਲਡ ਤੋਂ ਗਗਨ ਹੋਰੀ ਆ ਗਏ ਨੇ। ਗਗਨ ਜੀ ਵੈਲਕਮ ਜੀ ਆਇਆਂ ਨੂੰ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠੀਕ, ਬਹੁਤ ਵਧੀਆ। ਔਰ ਕੱਲ੍ਹ ਤੁਸੀਂ ਇੱਕ ਬਹੁਤ ਵਧੀਆ ਅਨਾਊਂਸਮੈਂਟ ਕਰਕੇ ਗਏ ਸੀ, ਫਸਟ ਟਾਈਮ ਬਾਹਰ ਦੇ ਲਈ ਜਿਹੜੇ ਟਾਊਨ ਹੋਮ ਬਣਨ ਜਾ ਰਹੇ ਨੇ, ਔਰ ਬੜੇ ਸਸਤੇ ਆਟਵਾ ਦੇ ਵਿੱਚ, 4.5-4 ਲੱਖ ਤੋਂ ਤੁਸੀਂ ਕਹਿੰਦੇ ਸੀ ਸ਼ੁਰੂ ਆ। ਥੋੜ੍ਹੀ ਜਿਹੀ ਪਹਿਲਾਂ ਤਾਂ ਉਹਦੀ ਇਨਫੋਰਮੇਸ਼ਨ ਕਿ ਉਸ ਤੋਂ ਬਾਅਦ ਮੈਨੂੰ ਕਾਫੀ ਫੋਨ ਆਏ ਔਰ ਮੈਂ ਕਾਫੀ ਬਿਜ਼ੀ ਹੋ ਗਿਆ ਇਸ ਚੱਕਰਾਂ ਦੇ ਵਿੱਚ, ਤੁਸੀਂ ਪਹਿਲਾਂ ਸ਼ੁਰੂਆਤ ਉੱਥੋਂ ਕਰੋ। ਹਾਂਜੀ, ਆਪਾਂ ਜਿਹੜੇ ਓਟਵਾ ਦੇ ਵਿੱਚ ਨਵੇਂ ਟਾਊਨ ਹਾਊਸ ਲੈ ਕੇ ਆ ਰਹੇ ਹਾਂ, ਇਹ ਆਪਣੀ ਬਹੁਤ ਵਧੀਆ ਲੋਕੇਸ਼ਨ ਤੇ ਹੈਗੇ, ਤੇ ਪ੍ਰਾਈਸ ਤਾਂ ਸੁੱਖੀ ਜੀ ਤੁਸੀਂ ਪੁੱਛੋ ਹੀ ਨਾ ਕਿ ਇੰਨਾ ਕੁ ਵਧੀਆ ਆ। 4,19,000 ਤੋਂ ਸਟੈਕ ਟਾਊਨ ਹਾਊਸ ਸ਼ੁਰੂ ਹੋ ਰਹੇ ਨੇ, ਇਹਦੇ ਵਿੱਚ ਆਪਾਂ ਨੂੰ ਮਿਲਣਗੇ 2 ਬੈੱਡ 2 ਬਾਥ, ਤੇ ਜਿਹੜੇ ਫ੍ਰੀ ਹੋਲਡ ਟਾਊਨ ਹਾਊਸ ਨੇ ਉਹ ਹੈਗੇ ਆਪਣੇ 3 ਬੈੱਡ 3 ਬਾਥ ਤੇ 499 ਤੋਂ ਸਟਾਰਟ ਨੇ ਜੀ। ਜੀ ਗਗਨ ਜੀ, ਹਾਂਜੀ, ਤੇ ਪ੍ਰਾਈਸ ਆਪਾਂ ਮੈਂ ਇੱਕ ਵਾਰ ਫਿਰ ਰਿਪੀਟ ਕਰ ਦਵਾਂ ਇਹਦਾ, 499 ਤੋਂ 3 ਬੈੱਡ 3 ਬਾਥ ਫ੍ਰੀ ਹੋਲਡ ਟਾਊਨ ਹਾਊਸ ਬਣ ਰਹੇ ਨੇ ਓਟਵਾ ਦੇ ਵਿੱਚ। ਅਗਰ ਕਿਸੇ ਨੇ ਬੁੱਕ ਕਰਵਾਉਣਾ ਹੈ ਤਾਂ ਆਪਾਂ ਨੂੰ ਕਾਲ ਕਰ ਸਕਦੇ ਆ 416-795-7070 ਤੇ ਜੀ ਗਗਨ ਜੀ। ਔਰ ਇਸ ਤੋਂ ਇਹਦੇ ਵਿੱਚ ਬਿਲਡਰ ਆਪਾਂ ਨੂੰ ਬਹੁਤ ਵਧੀਆ ਇਨਸੈਂਟਿਵ ਦੇ ਰਿਹਾ ਹੈ, $25,000 ਦੇ ਡਿਜ਼ਾਈਨ ਡੈਕਰ ਦੇ ਰਿਹਾ ਆ। ਕੀ ਬਾਤ! ਤੇ ਇਸ ਤੋਂ ਇਲਾਵਾ ਕਿਉਂਕਿ ਤੁਹਾਡੇ ਕੋਲ ਰੋਜ਼ਾਨਾ ਕੋਈ ਨਾ ਕੋਈ ਡਿਫਰੈਂਟ ਜਿਹੜੀ ਲਿਸਟਿੰਗ ਹੁੰਦੀ ਆ, ਤੇ ਹੋਰ ਆਪਣੇ ਕੋਲ ਕੀ ਆਇਆ? ਹੋਰ ਆਪਣੇ ਕੋਲ ਇੱਕ ਕਮਰਸ਼ੀਅਲ ਹੈਗੀ ਆ, ਕਮਰਸ਼ੀਅਲ ਕਿਸੇ ਨੂੰ ਟਰੱਕ ਪਾਰਕਿੰਗ ਵਾਸਤੇ ਜਗ੍ਹਾ ਚਾਹੀਦੀ ਹੋਵੇ ਏਅਰਪੋਰਟ ਦੇ ਲਾਗੇ, ਇਹ ਆਪਣੀ ਲਿਸਟ ਪਹਿਲਾਂ ਦੀ ਹੈਗੀ ਹੈ, ਕਿਸੇ ਨੂੰ ਪਾਰਕਿੰਗ ਵਾਸਤੇ ਜਗ੍ਹਾ ਚਾਹੀਦੀ ਹੋਵੇ ਟਰੱਕ ਪਾਰਕਿੰਗ ਵਾਸਤੇ ਏਅਰਪੋਰਟ ਰੋਡ ਤੇ, ਬਹੁਤ ਵਧੀਆ ਲੋਕੇਸ਼ਨ ਤੇ ਹੈਗੀ, ਉਹ ਵੀ ਆਪਾਂ ਨੂੰ ਕਾਲ ਕਰ ਸਕਦੇ ਆ 416-745-7070 ਤੇ, 416-795-7070 416-795-7070 ਦੇ ਉੱਤੇ ਕਾਲ ਕੀਤੀ ਜਾ ਸਕਦੀ ਹੈ ਜੇ ਕਿਸੇ ਨੂੰ ਟਰੱਕ ਪਾਰਕਿੰਗ ਦੀ ਜ਼ਰੂਰਤ ਹੈ ਲੀਜ਼ ਦੇ ਉੱਤੇ। ਔਰ ਮੇਰੇ ਖਿਆਲ ਦੇ ਵਿੱਚ ਭਾਵੇਂ ਉਹਨਾਂ ਨੂੰ 1 ਏਕੜ ਚਾਹੀਦੀ ਹੈ, 2 ਚਾਹੀਦੀ ਹੈ, 3 ਚਾਹੀਦੀ, 4 ਚਾਹੀਦੀ, ਜਿੰਨੀ ਵੀ ਚਾਹੀਦੀ, ਆਪਣੇ ਕੋਲ 4 ਏਕੜ ਅਵੇਲੇਬਲ ਹੈਗੀ ਆ। ਅਗਰ ਕਿਸੇ ਨੇ 1 ਏਕੜ ਲੈਣੀ ਹੈ ਜਾਂ 2 ਏਕੜ ਲੈਣੀ ਹੈ ਤਾਂ ਵੀ ਆਪਾਂ ਨੂੰ ਕੰਟੈਕਟ ਕਰ ਸਕਦਾ ਆ, ਬਹੁਤ ਵਧੀਆ ਲੋਕੇਸ਼ਨ ਤੇ ਹੈਗੀ ਆ, ਫੁੱਲੀ ਫੈਂਸ ਜਾਂ ਗ੍ਰੇਵਲ ਦਾ ਆਪਣਾ ਯਾਰਡ ਬਣਿਆ ਹੋਇਆ ਆ, ਤੇ ਪੂਰਾ ਸਿਕਿਓਰ ਏਰੀਆ ਹੈਗਾ ਆ, ਤੇ ਬਹੁਤ ਵਧੀਆ ਹੈਗੀ। ਅਗਰ ਕਿਸੇ ਨੂੰ ਆਪਣੀ ਟਰੱਕ ਕਰਾਉਣ ਵਾਸਤੇ ਜਗ੍ਹਾ ਚਾਹੀਦੀ ਹੈ, ਤੁਸੀਂ ਲਗਾ ਲਓ 1 ਏਕੜ ਦੇ ਵਿੱਚ ਆਰਾਮ ਨਾਲ 35-40 ਟਰੱਕ ਪਾਰਕ ਹੋ ਸਕਦੇ ਆ। 416-795-7070 ਤੇ ਕਾਲ ਕੀਤੀ ਜਾ ਸਕਦੀ ਹੈ। ਸੋ ਗਗਨ ਜੀ, ਹੋਰ ਕੁਝ ਕਹਿਣਾ ਚਾਹੋਗੇ? ਹਾਂਜੀ, ਹੋਰ ਆਪਾਂ ਸੁੱਖੀ ਜੀ, ਇੱਕ ਮੈਂ ਅੱਜ ਕੱਲ ਬੜੇ ਹਨਾ ਚੱਲਦਾ ਪਿਆ ਆ ਕਿ ਜਿਹੜੇ ਲੈਂਡਲੋਰਡ ਤੇ ਟੈਨੈਂਟਸ ਦੇ ਵਿੱਚ ਕੀ ਰੈਂਟ ਨਹੀਂ ਪੇ ਕਰਦੇ ਹੈਗੇ, ਤੇ ਜੋ ਵੀ ਆਪਾਂ ਵੀਡੀਓਜ਼ ਦੇਖਦੇ ਹੈਗੇ ਆ, ਤੇ ਮੈਂ ਇਹ ਇਨਫੋਰਮ ਕਰਨਾ ਚਾਹੁੰਦੀ ਹਾਂ ਕਿ ਅਗਰ ਕਿਸੇ ਨੂੰ ਰੈਂਟਲ ਤੇ ਵੀ ਕੋਈ ਆਪਣਾ ਘਰ ਦੇਣਾ ਆ, ਉਹਨਾਂ ਨੂੰ ਪ੍ਰੀ ਕੁਆਲੀਫਾਈਡ ਟੈਨੈਂਟਸ ਚਾਹੀਦੇ ਨੇ ਕਿ ਜਿਹੜੇ ਬਹੁਤ ਵਧੀਆ ਹੋਣ, AAA ਟੈਨੈਂਟਸ ਹੋਣ, ਫੈਮਿਲੀ ਕਲਾਇੰਟਸ ਹੋਣ, ਈਵਨ ਵਧੀਆ ਵਰਕਿੰਗ ਪ੍ਰੋਫੈਸ਼ਨਲ ਹੋਣ। ਕਿਸੇ ਨੂੰ ਆਪਣਾ ਘਰ ਲੀਜ਼ ਤੇ ਕਰਨਾ ਹੈ, ਰੈਂਟ ਤੇ ਦੇਣਾ ਹੈ, ਤਾਂ ਵੀ ਆਪਾਂ ਨੂੰ ਕਾਲ ਕਰ ਸਕਦੇ ਆ, ਆਪਣੀ ਬਹੁਤ ਵਧੀਆ ਐਕਸਪਰਟਾਈਜ਼ ਹੈਗੀ ਆ ਰੈਂਟਲ ਮਾਰਕੀਟ ਦੇ ਵਿੱਚ, ਆਪਾਂ ਨੂੰ ਕਾਲ ਕਰ ਸਕਦੇ ਆ 416
7957070 ਤੇ, ਕਿਉਂਕਿ ਅੱਜ ਕੱਲ ਆਪਾਂ ਦੇਖਦੇ ਹਾਂ ਕਿ ਲੈਂਡਲੋਰਡ ਹੋ ਗਏ ਭਾਵੇਂ ਟੈਨੈਂਟਸ ਹੋ ਗਏ ਬੜੇ ਇਸ਼ੂ ਚੱਲਦੇ ਪਏ ਹੈਗੇ, ਆਪਾਂ ਪਹਿਲਾਂ ਹੀ ਉਹਨਾਂ ਨੂੰ ਪ੍ਰੀ ਕੁਆਲੀਫਾਈਡ ਕਲਾਇੰਟਸ ਹੀ ਦਿੰਦੇ ਹਾਂ ਕਿ ਇਹ ਆਪਣੇ ਪ੍ਰੀ ਕੁਆਲੀਫਾਈਡ ਟੈਨੈਂਟਸ ਹੁੰਦੇ ਨੇ ਰੈਂਟਲ ਮਾਰਕੀਟ ਦੇ ਵਿੱਚ। 4167957070 ਤੇ ਗਗਨ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਔਰ ਕੋਈ ਆਪਣੀ ਪ੍ਰੋਪਰਟੀ ਅਗਰ ਤੁਸੀਂ ਵੇਚਣੀ ਵੀ ਆ ਅਤੇ ਤਾਂ ਵੀ ਤੁਹਾਡੀ ਪ੍ਰੋਪਰਟੀ ਜਿਹੜੀ ਆ ਉਹ ਪੂਰੀ ਐਡਵਰਟਾਈਜ਼ਮੈਂਟ ਕਰਕੇ ਜਿੰਨੀ ਵੀ ਮਾਰਕੀਟ ਦੀ ਕੀਮਤ ਹੋਵੇਗੀ ਉਸ ਤੋਂ ਕੋਸ਼ਿਸ਼ ਕਰਨਗੇ ਵੱਧ ਹੀ ਲੈ ਕੇ ਦੇਣ। 416-797-7070 'ਤੇ ਤੁਸੀਂ ਕਾਲ ਕਰ ਲੈਣੀ। ਗਗਨ ਜੀ ਬਹੁਤ ਬਹੁਤ ਧੰਨਵਾਦ। ਹਾਂਜੀ, ਥੈਂਕ ਯੂ ਜੀ, ਥੈਂਕ ਯੂ ਸਾਰਿਆਂ ਦਾ। थैंक यू जी। और इस दे नाल एक बारी मैं फिर स्पॉन्सरां दे संदेश पढ़ दिए तो उस तो बाद जिहड़े साडे मेहमान होणगे जी मिस्टर तूर शॉटपुट प्लेयर एशियन चैंपियन। सो जस्ट वैजी दे सहयोग नाल अज दे प्रोग्राम नूं पेश कर रहे हैं 9054523627 ओरिंडा रोड दे उपर है जिथे जाके तुसीं बफे भी खा सकते हो और ब्याहां शादियां दी जिहड़ी गल चल रही सी भाजी वगैरह वह भी तुसीं उत्थों बनवा सकते हो 9054523627। सैम अरोड़ा ईएक्सपी ना काम करते हैं, बहुत ही क्वालिफाइड और बहुत एक्सपीरियंस रियल्टर ने। और कोई भी तुसी प्रॉपर्टी खरीदनी ज बेचनी इन्होंने संपर्क करने लिए नंबर है 4379980699। इस दे नाल जी दस दिए कि अज का प्रोग्राम समोसा स्वीट फैक्टरी राणो कंग और सिंगापुर जूलर जूम कारते ट्रक रेंटल टैलीटैम इलैक्ट्रॉनिक स्टीवन फर्नीचर कटारिया टूर एंड ट्रैवल किया 427 ਅਤੇ ਇਸ ਦੇ ਨਾਲ ਨਾਲ ਪੀਜ਼ਾ ਡੀਪੂ ਅੰਕਾਰ ਟੂਰ ਐਂਡ ਟਰੈਵਲ ਪਰਮਿੰਦਰ ਮਾਂਗੜ ਜੀ ਔਰ ਬੁੱਡਵਾਈਨ ਬੈਂਕਟ ਹਾਲ। ਇਸ ਦੇ ਨਾਲ ਨਾਲ ਜੀ ਦੇਸੀ ਚੱਕੀ ਆਟਾ ਅਤੇ ਹੋਰ ਵੀ ਸਾਡੇ ਬੜੇ ਸਪੋਂਸਰ ਨੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਪ੍ਰੋਗਰਾਮ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਬੀਜ਼ੀ ਬੀ ਡਰਾਈ ਕਲੀਨਰ ਵਾਲੇ ਵੀ ਨੇ ਮੇਫੀਲਡ ਅਤੇ ਹਾਈਵੇ 10 ਦੇ ਉੱਤੇ ਇਹਨਾਂ ਦਾ ਜਿਨ੍ਹਾਂ ਦੀ ਸ਼ੋਪ ਹੈ। ਸੋ ਨੰਬਰ ਸਾਡਾ 9057990999 ਹੈ। ਔਰ ਮੈਂ ਆਪਾਂ ਮਿਊਜ਼ੀਕਲ ਬ੍ਰੇਕ ਲੈ ਲਈਏ ਜਦ ਤੱਕ ਜੀ ਆਪਣੀ ਜਿਹੜੀ ਲਾਈਨ ਹੈ ਉੱਥੇ ਜੁੜ ਰਹੀ ਆ। ਪਾਵਾਂ ਕਿਵੇਂ ਕਜਲਾਵੇ ਅੱਖੀਆਂ ਚ ਤੂੰ ਵਸਦਾ ਇੰਨਾ ਅੱਖੀਆਂ ਚ ਪਾਵਾਂ ਕਿਵੇਂ ਕਜਲਾਵੇ ਅੱਖੀਆਂ ਚ ਤੂੰ ਵਸਦਾ ਹਰ ਵੇਲੇ ਚੰਨਾ ਅੱਖੀਆਂ ਚ ਤੂੰ ਵੇ ਅੱਖੀਆਂ ਚ ਤੂੰ ਵੇ ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ ਹਾਸਿਆਂ ਚ ਤੂੰ ਹੱਸਦਾ ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ ਹਾਸਿਆਂ ਚ ਤੂੰ ਹੱਸਦਾ ਜਦੋਂ ਪੁੱਛਣੀਆਂ ਪਿਆਰ ਦੀਆਂ ਗੱਲਾਂ ਵੇ ਹੌਲੀ ਹੌਲੀ ਤੂੰ ਦੱਸਦਾ ਇੰਨਾ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ ਅੱਖੀਆਂ ਚ ਤੂੰ ਵੱਸਦਾ ਮਸਾਂ ਜਿੰਦੜੀ ਮੈਂ ਪਿਆਰ ਵਿੱਚ ਰੰਗੀ ਵੇ ਮਸਾਂ ਮਸਾਂ ਜਿੰਦੜੀ ਮੈਂ ਪਿਆਰ ਵਿੱਚ ਰੰਗ
ਕਰਦਾ ਮੈਂ ਤੇਰੇ ਨਾਲ ਮੰਗੀ ਵੇ ਤੇਰੇ ਨਾਲ ਮੰਗੀ ਵੇ ਅੱਜ ਖੁਸ਼ੀਆਂ ਦਾ ਹੋ ਗਿਆ ਸਵੇਰਾ ਵੇ ਗਮ ਸਾਥੋਂ ਦੂਰ ਨੱਸਦਾ ਇਨ੍ਹਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾਵੇ ਅੱਖੀਆਂ ਚ ਤੂੰ ਵੱਸਦਾ ਪਾਵਾਂ ਕਿਵੇਂ ਕਜਲਾਵੇ ਅੱਖੀਆਂ ਚ ਤੂੰ ਵੱਸਦਾ ਵੇ ਅੱਖੀਆਂ ਚ ਤੂੰ ਵੱਸਦਾ ਓਏ ਅੱਖੀਆਂ ਚ ਤੂੰ ਵੱਸਦਾ। ਜੀ ਦੋਸਤੋ, ਇੱਕ ਵਾਰੀ ਫਿਰ ਵਤਨੋਂ ਦੂਰ ਦੇ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਔਰ ਜਿੱਥੇ ਸਾਡੇ ਨਾਲ ਮਨਪ੍ਰੀਤ ਹੋਰੀ ਜਲੰਧਰ ਤੋਂ ਜੁੜੇ ਹੋਏ ਨੇ, ਉਸ ਦੇ ਨਾਲ ਨਾਲ ਕਰਵਿੰਦਰ ਹੋਰੀ ਸਟੂਡੀਓ ਦੇ ਵਿੱਚ ਹੈ, ਅਨੂ ਹੋਰੀ, ਔਰ ਮੈਂ ਤੁਹਾਡੇ ਨਾਲ ਸੁਖੀ ਨਿੱਜਰ। ਔਰ ਜਿਵੇਂ ਤੁਹਾਨੂੰ ਪਤਾ ਹੀ ਹੈ, ਏਸ਼ੀਅਨ ਗੇਮਾਂ ਚੱਲ ਰਹੀਆਂ ਨੇ ਔਰ ਭਾਰਤ ਦੇ ਹਿੱਸੇ ਬਹੁਤ ਸਾਰੇ ਤਗਮੇ ਇਸ ਟਾਈਮ ਆ ਰਹੇ ਨੇ। ਭਾਰਤ ਦੇ ਪਲੇਅਰ ਜਿਹੜੇ ਕਾਫੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਨੇ, ਔਰ ਬੜਾ ਮਾਣ ਹੈ, ਤਿਰੰਗੇ ਨੂੰ ਬੜਾ ਮਾਣ ਹੈ ਔਰ ਭਾਰਤੀਆਂ ਨੂੰ ਬੜਾ ਮਾਣ ਹੈ, ਅਤੇ ਖਾਸ ਕਰਕੇ ਪੰਜਾਬੀਆਂ ਨੂੰ ਬੜਾ ਮਾਣ ਹੈ ਕਿਉਂਕਿ ਪੰਜਾਬ ਤੋਂ ਕਾਫੀ ਪਲੇਅਰ ਗਏ ਹੋਏ ਨੇ ਔਰ ਪੰਜਾਬ ਦੇ ਵਿੱਚ ਕਾਫੀ ਗੋਲਡ ਮੈਡਲ ਆ ਰਹੇ ਨੇ। ਔਰ ਜਿੱਥੇ ਕੁਲਵਿੰਦਰ ਜੀ ਤੁਹਾਡਾ ਧੰਨਵਾਦ ਹੈ, ਅਤੇ ਉਸ ਦੇ ਨਾਲ ਨਾਲ ਅਨੂ ਜੀ ਔਰ ਮਨਪ੍ਰੀਤ ਜੀ, ਅਤੇ ਇਸ ਟਾਈਮ ਸਾਡੀ ਲਾਈਨ ਜਿਹੜੀ ਆ ਸਿੱਧੀ ਚਾਈਨਾ ਜੁੜੀ ਹੋਈ ਹੈ। ਬਿਲਕੁਲ ਬਿਲਕੁਲ। ਔਰ ਸਾਡੇ ਪੰਜਾਬ ਦੇ ਬਹੁਤ ਹੀ ਹੋਣਹਾਰ, ਔਰ ਪਹਿਲਾਂ ਵੀ ਏਸ਼ੀਆ 'ਚੋਂ ਗੋਲਡ ਮੈਡਲ ਲਿਆ ਅਤੇ ਇਸ ਵਾਰ ਵੀ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਪੰਜਾਬ ਦੇ ਵਿੱਚ ਗੋਲਡ ਨੂੰ ਲਿਆਂਦਾ, ਕਹਿ ਲਈਏ ਕਿ ਤਗਮਾ ਲਿਆਂਦਾ, ਤਿਰੰਗੇ ਨੂੰ ਲਹਿਰਾਇਆ। ਔਰ ਤਜਿੰਦਰ ਸਿੰਘ ਤੂਰ ਸਾਡੇ ਨਾਲ ਸ਼ਾਟਪੁੱਟ ਦੇ ਪਲੇਅਰ ਇਸ ਟਾਈਮ ਹਾਜ਼ਰ ਨੇ। ਤੂਰ ਸਾਹਿਬ, ਵੈਲਕਮ ਜੀ ਆਇਆਂ ਨੂੰ। ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹਾਂਜੀ ਹਾਂਜੀ, ਵਧੀਆ ਭਾਜੀ, ਵਧੀਆ। ਤੁਸੀਂ ਦੱਸੋ ਕੀ ਹਾਲ ਚਾਲ ਜੀ? ਬਸ ਬਹੁਤ ਵਧੀਆ ਜੀ। ਔਰ ਜਿਸ ਦਿਨ ਦੀ ਖਬਰ ਸੁਣੀ ਹੈ, ਸਾਰੇ ਬਹੁਤ ਹੀ ਵਧੀਆ, ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ, ਤੇ ਤੁਹਾਨੂੰ ਵੀ ਵਧਾਈਆਂ, ਮੁਬਾਰਕਾਂ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ ਸੋ ਮਚ। ਹਾਂਜੀ ਤੂਰ ਜੀ, ਬਹੁਤ ਬਹੁਤ ਮੁਬਾਰਕਾਂ। ਮੈਨੂੰ ਤਾਂ ਇੰਨੀ ਜ਼ਿਆਦਾ ਖੁਸ਼ੀ ਹੋਈ, ਛੋਟੇ ਭਰਾ ਨੇ ਮਤਲਬ ਮੈਡਲ ਲਿਆ ਜਿੱਦਣ, ਤੇ ਉਦਣ ਦੀ ਆਪਣੇ ਆਪ ਨੂੰ ਇੱਦਾਂ ਫੀਲ ਹੋ ਰਿਹਾ ਜਿੱਦਾਂ ਮੈਂ ਹੀ ਮੈਡਲ ਲਿਆ। ਨਹੀਂ ਭਾਜੀ, ਇਹ ਬਸ ਤੁਸੀਂ ਕਰਦੇ ਸੀਗੇ, ਚਾਚਾ ਜੀ ਕਰਦੇ ਸੀ, ਤੁਹਾਨੂੰ ਦੇਖ ਦੇਖ ਕੇ ਅਸੀਂ ਇਸ ਲੈਣ ਵਿੱਚ ਆ ਗਏ ਹਾਂ ਜੀ। ਬਿਲਕੁਲ ਬਿਲਕੁਲ, ਅਤੇ ਮਤਲਬ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ, ਉਹ ਵੀ ਮਤਲਬ ਜਦੋਂ ਦੂਜੀ ਵਾਰ ਬੰਦਾ ਗੋਲਡ ਮੈਡਲ ਲੈਂਦਾ, ਅਤੇ ਪੰਜਾਬ ਦਾ, ਮੈਂ ਤਾਂ ਹੀ ਲਿਖਿਆ ਮੈਂ ਪੰਜਾਬ ਦਾ ਸ਼ੇਰ। ਨਹੀਂ ਬਸ ਇਹ ਤੁਹਾਡਾ ਪਿਆਰ ਹੈ ਭਾਜੀ, ਬਾਬਾ ਮਿਹਰ ਕਰੇ, ਇੱਦਾਂ ਹੀ ਪੰਜਾਬ ਦਾ ਨਾਂ ਰੋਸ਼ਨ ਕਰਦੇ ਰਹੇ ਜੀ। ਬਿਲਕੁਲ ਬਿਲਕੁਲ, ਕਿਉਂਕਿ ਤੁਹਾਨੂੰ ਤੁਹਾਨੂੰ ਡਾਕਟਰ ਸਾਹਿਬ, ਡਾਕਟਰ ਸੁੱਖੀ ਸਾਹਿਬ ਨੂੰ ਵੀ ਤਾਂ ਜ਼ਿਆਦਾ ਖੁਸ਼ੀ ਹੋ ਰਹੀ ਹੈ, ਕਿਉਂਕਿ ਇਹ ਵੀ ਸ਼ਾਰਟਪੁੱਟ ਕਰਦੇ ਰਹੇ ਨੇ, ਹੈ ਨਾ? ਅਤੇ ਤਾਂ ਸਾਨੂੰ ਸਭ ਤੋਂ ਵੱਧ ਖੁਸ਼ੀ ਇਸ ਕਰਕੇ, ਸਭ ਤੋਂ ਪਹਿਲਾਂ ਜਿਹੜਾ ਆਪਾਂ ਲੈ ਕੇ ਆਉਣਾ ਔਨਲਾਈਨ, ਵੀ ਸਿਰਫ ਸ਼ਾਰਟਪੁੱਟਰ ਲੈ ਕੇ ਆਉਣਾ, ਅਤੇ ਜਿਹੜਾ ਮਤਲਬ ਦੱਸੇ ਦੁਨੀਆਂ ਨੂੰ ਵੀ ਮੈਂ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਸਟਰਗਲਾਂ ਦੇ ਵਿੱਚੋਂ ਗੁਜ਼ਰਿਆ, ਹੈ ਨਾ? ਤੁਹਾਨੂੰ ਕਿਹੜੇ ਕਿਹੜੇ ਮਤਲਬ ਸਟਰਗਲ ਕਰਨੇ ਪਏ ਇਸ ਲਾਈਨ ਦੇ ਵਿੱਚ? ਸਟਰਗਲ ਤਾਂ ਭਾਜੀ ਦੇਖੋ, ਕੋਈ ਵੀ ਬੰਦਾ ਕਿਸੇ ਵੀ ਫੀਲਡ ਦੇ ਵਿੱਚ ਉਹ ਕਰਨੀ ਪੈਂਦੀ ਹੈ। ਮੈਂ ਹੁਣ ਤੁਹਾਨੂੰ 2 ਮਹੀਨੇ ਪਹਿਲਾਂ ਦੀ ਗੱਲ ਦੱਸਦਾ ਜੀ। ਹਾਂਜੀ, ਮੈਂ ਬੈਂਕਾਕ ਖੇਡਣ ਗਿਆ ਸੀ ਏਸ਼ੀਅਨ ਚੈਂਪੀਅਨਸ਼ਿਪ, ਤੇ ਉਹ ਜਦੋਂ ਮੈਂ ਉੱਥੇ ਲੈਂਡ ਹੋਇਆ ਤੇ ਟ੍ਰੇਨਿੰਗ ਸੈਸ਼ਨ ਲਾਇਆ, ਮੇਰੇ ਪਹਿਲੇ ਦਿਨ ਹੀ ਗਰੋਇਨ ਦੇ ਵਿੱਚ ਗ੍ਰੇਡ 3 ਇੰਜਰੀ ਆ ਗਈ ਸੀਗੀ। ਤੇ ਉਹ ਕੰਪੀਟੀਸ਼ਨ ਦਾ ਮੈਂ ਕਿਵੇਂ ਨਾ ਕਿਵੇਂ ਵੀ ਪੇਨ ਦੇ ਵਿੱਚ ਖੇਡ ਲਿਆ, ਪਰ ਮੈਂ ਜਦੋਂ MRI ਵਗੈਰਾ ਕਰਾਈ ਤਾਂ ਮੈਂ ਬਹੁਤ ਜ਼ਿਆਦਾ ਡਰ ਗਿਆ ਸੀਗਾ ਬਈ, ਮੈਨੂੰ ਲੱਗਦਾ ਵੀ ਮੇਰੀਆਂ ਏਸ਼ੀਅਨ ਗੇਮਾਂ ਸਕਿੱਪ ਹੋ ਜਾਣਗੀਆਂ। ਓਕੇ, ਤੇ ਉਹ ਡਾਕਟਰ ਸੀ ਬੰਬੇ ਦਾ, ਬਹੁਤ ਸਿਆਣਾ ਪਾਰਟੀ ਵਾਲਾ ਜੀ, ਤੇ ਉਹਨਾਂ ਨੇ PRP ਕੀਤੀ, ਤੇ ਮੇਰੀ ਥਰੋਆਂ ਤਾਂ ਬੰਦ ਹੀ ਰਹੀਆਂ 1.5 ਮਹੀਨਾ ਬਸ। ਏਸ਼ੀਅਨ ਗੇਮਾਂ ਜਾਣ ਤੋਂ ਚਾਰ ਸੈਸ਼ਨ ਮੈਂ ਪਹਿਲਾਂ ਥਰੋਆਂ ਸਟਾਰਟ ਕੀਤੀਆਂ, ਤੇ ਬੜਾ ਲੱਕ ਬਹੁਤ ਜ਼ਰੂਰੀ ਹੁੰਦਾ, ਮਤਲਬ ਚਾਹੇ ਤੁਸੀਂ ਬਹੁਤ ਉੱਪਰ ਕਰ ਰਹੇ ਹੋ ਕੰਪੀਟੀਸ਼ਨ ਦੇ ਵਿੱਚ, ਪਰ ਜਦੋਂ ਕੰਪੀਟੀਸ਼ਨ ਦੇ ਵਿੱਚ ਜਿਹੜੀ ਚੀਜ਼ ਮਿਲ ਜਾਂਦੀ ਆ, ਉਹ ਪਰਮਾਤਮਾ ਵੀ ਤੁਹਾਡਾ ਸਾਥ ਦਿੰਦਾ ਹੁੰਦਾ। ਬਿਲਕੁਲ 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 ਭਾਜੀ, ਸਹੀ ਗੱਲ, ਲੱਕ ਬਹੁਤ ਕਾਊਂਟ ਕਰਦਾ ਜੀ। ਜਿਵੇਂ ਹੁਣ ਤੁਸੀਂ ਓਲੰਪਿਕਸ ਦੇ ਵਿੱਚ ਦੇਖੋ, ਨੀਰਜ ਦਾ ਗੋਲਡ ਆਇਆ 88 ਮੀਟਰ ਲਾ ਕੇ, 87 ਮੀਟਰ ਲਾ ਕੇ। ਬਿਲਕੁਲ, ਹਾਲਾਂਕਿ ਉਸ ਟਾਈਮ ਜਰਮਨ ਦਾ ਮੁੰਡਾ 96-97 ਮੀਟਰ ਹਰ ਕੰਪੀਟੀਸ਼ਨ ਤੇ ਲਾ ਰਿਹਾ ਸੀ, ਉਹ ਬੈਸਟ 8 ਦੇ ਵਿੱਚ ਵੀ ਨਹੀਂ ਸੀਗਾ ਜੀ। ਬਿਲਕੁਲ, ਦੇਖ ਲਓ, ਉਹੀ ਗੱਲ ਆ ਤੁਰ ਜੀ, ਗੱਲ ਏਦਾਂ ਹੁੰਦੀ ਆ ਵੀ ਤੁਹਾਡਾ ਜਿਹੜਾ ਕੋਈ ਨਾ ਅਸਲ ਫੋਕਸ ਹੁੰਦਾ, ਜਾਂ ਤਾਂ ਕੋਈ ਚੀਜ਼ ਹੁੰਦੀ ਆ ਵੀ ਤੁਸੀਂ ਮਿਹਨਤ ਜ਼ਿਆਦਾ ਕੀਤੀ ਹੁੰਦੀ ਆ, ਉਹ ਪਰਮਾਤਮਾ ਦੇਖਦਾ, ਜਾਂ ਕੋਈ ਪਿਛਲਾ ਕੋਈ ਦਿਨ ਲੈਣਾ ਹੁੰਦਾ, ਉਹ ਚੀਜ਼ ਨੂੰ ਵੀ। ਬਿਲਕੁਲ ਬਿਲਕੁਲ ਭਾਜੀ, ਹਾਂਜੀ ਹਾਂਜੀ, ਇਹ ਵੈਸੇ ਮੈਂ ਗੱਲ ਪਹਿਲਾਂ ਮੰਨਦਾ ਨਹੀਂ ਹੁੰਦਾ ਸੀ ਲੱਕ ਵਾਲੀ, ਪਰ
ਬਹੁਤ ਥਾਵਾਂ ਤੇ ਚੀਜ਼ਾਂ ਹੋਈਆਂ ਇਦਾਂ ਵੀ ਮਿਹਨਤ ਦੇ ਨਾਲ ਥੋੜਾ ਲੱਕ ਹੋਣਾ ਵੀ ਬਹੁਤ ਜ਼ਰੂਰੀ ਹੈ ਜੀ। ਲੱਕ ਵੀ ਪਰ ਉਹਨਾਂ ਦਾ ਹੀ ਸਾਥ ਦਿੰਦਾ ਜਿਹੜਾ ਮਿਹਨਤ ਕਰਦਾ। ਬਿਲਕੁਲ ਬਿਲਕੁਲ ਜ਼ਰੂਰੀ ਹੈ ਨਾ, ਜੇ ਤੁਸੀਂ ਮਿਹਨਤ ਹੀ ਨਹੀਂ ਕਰੋਗੇ ਲੱਕ ਵੀ ਕਿੱਥੋਂ ਆਊਗਾ। ਹਾਂ ਕਰੋੜਾਂ ਅਰਬਾਂ ਦੇ ਵਿੱਚ ਹੋ ਸਕਦਾ ਵੀ ਥੋੜਾ ਬਹੁਤਾ ਲੱਕ ਦਾ ਪੈਂਦਾ, ਪਰ ਨਹੀਂ ਤੁਹਾਡੀ ਜ਼ਿਆਦਾ ਜੇ ਤੁਸੀਂ ਪ੍ਰੈਕਟਿਸ ਕੀਤੀ ਹੋਈ ਆ ਉਹਦਾ 100% ਰਿਜ਼ਲਟ ਆਉਣਾ, ਪਰ ਟਾਈਮ ਥੋੜਾ ਲੱਗ ਸਕਦਾ। ਬਿਲਕੁਲ ਬਿਲਕੁਲ ਭਾਈ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਅੱਛਾ ਤੂਰ ਸਾਹਿਬ, ਜਿੱਥੇ ਤੁਹਾਨੂੰ ਇੱਕ ਵਾਰੀ ਫਿਰ ਮੁਬਾਰਕਾਂ, ਅਤੇ ਉਸਦੇ ਨਾਲ ਨਾਲ ਥੋੜ੍ਹਾ ਜਿਹਾ ਇਹ ਕਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ ਇਸ ਗੇਮ ਦੀ ਪਹਿਲੀ ਵਾਰ, ਕਿੰਨੇ ਕਿੰਨੇ ਸਾਲਾਂ ਦੇ ਸੀ ਜਦੋਂ ਗੋਲਾ ਫੜਿਆ ਅਤੇ ਕਿੰਨੇ ਪਾਉਂਡ ਦੇ ਗੋਲੇ ਤੋਂ ਸ਼ੁਰੂਆਤ ਹੋਈ? ਮੈਂ ਭਾਅ ਜੀ 2006 ਦੇ ਵਿੱਚ ਗੇਮ ਸ਼ੁਰੂ ਕੀਤੀ ਸੀ। ਪਹਿਲਾਂ ਮੈਂ ਕ੍ਰਿਕਟ ਖੇਡਦਾ ਹੁੰਦਾ ਸੀਗਾ ਜੀ। ਅੱਛਾ ਜੀ। ਮੇਰੇ ਚਾਚਾ ਜੀ ਗੁਰਦੇਵ ਸਿੰਘ ਕੁਲਵਿੰਦਰ ਭਾਈ ਦੇ ਨਾਲ ਹੀ ਪੰਜਾਬ ਪੁਲਿਸ ਵਿੱਚ ਸੀਗੇ ਸ਼ਾਰਟ ਪੁੱਟ ਦੇ ਵਿੱਚ ਜੀ, ਉਹਨਾਂ ਨੂੰ ਦੇਖ ਦੇਖ ਕੇ ਮੈਂ ਸ਼ੁਰੂ ਕੀਤਾ ਸੀਗਾ ਜੀ। ਅੱਛਾ ਜੀ, ਤੁਸੀਂ ਇੱਕ ਲੈਫਟ ਹੈਂਡ ਉਹ ਖੱਬੇ ਹੱਥ ਨਾਲ ਸਿੱਟਦੇ ਹੋ, ਇਹ ਵੀ ਇੱਕ ਬੜਾ ਮੇਰੇ ਖਿਆਲ ਦੇ ਵਿੱਚ ਡਿਫਰੈਂਟ ਹੈ। ਲੋਕ ਤਾਂ ਸੱਜੇ ਹੱਥ ਨਾਲ ਜ਼ਿਆਦਾਤਰ ਸੱਜੀ ਟਰਨ ਲੈਂਦੇ ਆ, ਤੁਸੀਂ ਖੱਬੇ ਹੋ, ਇਹ ਵੀ ਕਈ ਤੁਹਾਨੂੰ ਜਿਹੜਾ ਕੁਦਰਤ ਵੱਲੋਂ ਪਹਿਲਾਂ ਬੜਾ ਹਾਰਡ ਲੱਗਿਆ ਹੋਣਾ, ਔਰ ਕੋਚਾਂ ਨੂੰ ਸਮਝਾਉਣ ਲਈ ਬੜੀ ਬੜਾ ਔਖਾ ਲੱਗਦਾ ਕਈ ਵਾਰ? ਨਹੀਂ, ਜਦੋਂ ਮੈਂ ਭਾਜੀ ਸਟਾਰਟਿੰਗ ਕੀਤੀ ਸਾਰੇ ਦੂਜੇ ਪਾਸੇ ਘੁੰਮ ਰਹੇ ਸੀਗੇ, ਮੈਂ ਇਕੱਲਾ ਮਤਲਬ ਆਪਾਂ ਨੂੰ ਪਤਾ ਨਹੀਂ ਹੁੰਦਾ, ਉਹ ਆਪਣੇ ਆਪ ਹੀ ਮੇਰੇ ਤੋਂ ਲੈਫਟ ਹੈਂਡ ਘੁੰਮਿਆ ਗਿਆ, ਤੇ ਉਹ ਚਾਚਾ ਜੀ ਨੂੰ ਵੀ ਉਦੋਂ ਹੀ ਪਤਾ ਲੱਗਿਆ ਕਿਉਂਕਿ ਮੈਂ ਲਿਖਦਾ ਰਾਈਟ ਹੈਂਡ ਦੇ ਨਾਲ ਆ, ਕ੍ਰਿਕਟ ਕਰਦਾ ਸੀ ਬੈਲਿੰਗ ਬੋਲਿੰਗ ਲੈਫਟ ਹੈਂਡ ਨਾਲ ਕਰਦੇ, ਬੈਟਿੰਗ ਰਾਈਟ ਹੈਂਡ, ਮਤਲਬ ਮੈਂ ਦੋਨੋਂ ਹੈਂਡ ਯੂਜ਼ ਕਰਦਾ ਜੀ। ਹਾਂਜੀ। ਕੀ ਬਾਤ ਕੀ ਬਾਤ। ਤੇ ਜਦੋਂ ਫਿਰ ਜਦੋਂ ਤੁਸੀਂ ਸ਼ੁਰੂਆਤ ਕੀਤੀ, ਚਲੋ ਚਾਚਾ ਜੀ ਵੱਲ ਦੇਖ ਕੇ ਕੀਤੀ, ਤੇ ਉਸ ਤੋਂ ਬਾਅਦ ਪਹਿਲਾ ਕਿਹੜਾ ਕੰਪੀਟੀਸ਼ਨ ਸੀਗਾ ਜਿਸ ਦੇ ਵਿੱਚ ਤੁਸੀਂ ਜਿਹੜੀ ਖੁਸ਼ੀ ਮਿਲੀ ਕਿ ਮੈਂ ਇੱਥੇ ਪਹੁੰਚ ਗਿਆ? ਮਤਲਬ ਜਦੋਂ ਮੈਂ ਚਾਚਾ ਜੀ ਕੋਲ ਉੱਥੇ ਮੁੱਕੇ ਕਰਦਾ ਸੀ, ਉਦੋਂ ਮਤਲਬ ਮੈਂ 18-18.5 ਮੀਟਰ ਥਰੋ ਕਰਦਾ ਸੀਗਾ ਜੀ, ਇੰਟਰਵਰਸਿਟੀਆਂ ਚੋਂ ਮੈਡਲ ਸੀਗਾ, ਪਰ ਜਿਹੜੀ ਮੇਰੀ ਸਹੀ ਪਛਾਣ ਬਣੀ ਆ ਇੰਟਰਨੈਸ਼ਨਲ ਲੈਵਲ ਤੇ ਉਹ MS ਢਿੱਲੋਂ ਸਾਹਿਬ ਜਿਹੜੇ, ਉਹਨਾਂ ਕੋਲ ਜਾ ਕੇ 2015 ਦੇ ਵਿੱਚ ਮੈਂ ਜਲੰਧਰ ਸਪੋਰਟਸ ਕਾਲਜ ਗਿਆ, ਤਾਂ ਉਦੋਂ ਬਾਅਦ ਮੈਂ ਉਹਨਾਂ ਕੋਲ ਜਾਣ ਤੋਂ ਬਾਅਦ ਵਰਲਡ ਯੂਨੀਵਰਸਿਟੀ ਵਿੱਚ ਪਹਿਲੀ ਵਾਰ 19 ਕ੍ਰੋਸ ਕੀਤਾ ਸੀਗਾ ਵਰਲਡ ਯੂਨੀਵਰਸਿਟੀ ਗੇਮ ਤੇ। ਕਿਆ ਬਾਤ। ਔਰ ਮਹਿੰਦਰ ਸਿੰਘ ਢਿੱਲੋਂ ਕੋਚ ਸਾਹਿਬ, ਜਿਹੜੇ ਕਿ ਅਸੀਂ ਵੀ ਉਹਨਾਂ ਕੋਲੋਂ ਟ੍ਰੇਨਿੰਗ ਲਈ, ਕੁਲਵਿੰਦਰ ਹੋਣਾ ਨੇ ਬਹੁਤ ਸਾਰੇ ਜਿਹੜੇ ਹੈਗੇ ਸਟੂਡੈਂਟ ਆ ਉਹਨਾਂ ਦੇ ਇਸ ਟਾਈਮ ਰੇਡੀਓ ਪ੍ਰੋਗਰਾਮ ਵੀ ਸੁਣ ਰਹੇ ਨੇ, ਇੱਥੇ ਟੋਰਾਂਟੋ ਦੇ ਵਿੱਚ ਵੀ ਬੜੇ ਸਟੂਡੈਂਟ ਉਹਨਾਂ ਦੇ ਰਹਿੰਦੇ ਨੇ, ਬਹੁਤ ਹੀ ਮਿਹਨਤੀ ਕੋਚ ਨੇ, ਔਰ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਇਸ ਤੋਂ ਇਲਾਵਾ ਹੁਣ ਜਿਹੜੀ ਤੁਸੀਂ ਜਦੋਂ ਵਾਪਸ ਜਾ ਕੇ ਹੁਣ ਜਿਹੜੀ ਓਲੰਪਿਕ ਦੀ ਤਿਆਰੀ ਕਰੋਗੇ? ਨਹੀਂ, ਹੁਣ ਭਾਜੀ ਮੈਂ 20-25 ਦਿਨ ਬਿਲਕੁਲ ਰੈਸਟ ਰੱਖੂੰਗਾ ਜੀ, ਫੈਮਿਲੀ ਨਾਲ ਥੋੜਾ ਵਕੇਸ਼ਨ ਵਗੈਰਾ ਤੇ ਜਾਊਂ, ਕਿਉਂਕਿ ਜਦੋਂ ਆਪਾਂ ਕੰਪੀਟੀਸ਼ਨ ਦੀ ਤਿਆਰੀ ਕਰਦੇ ਹਾਂ ਤਾਂ ਆਪਾਂ ਕਿਤੇ ਬਾਹਰ ਅੰਦਰ ਨਹੀਂ ਜਾ ਸਕਦੇ ਜ਼ਿਆਦਾ, ਤਾਂ ਮੈਂ ਹੁਣ 20-25 ਦਿਨ ਆਪਣੀ ਫੈਮਿਲੀ ਨੂੰ ਦਊਂਗਾ ਜੀ। ਕਿਆ ਬਾਤ ਹੈ। ਅੱਛਾ ਤੂੰ ਜੀ ਇੱਕ ਇਹ ਦੱਸੋ ਵੀ ਜਦੋਂ ਮਤਲਬ ਆਪਾਂ ਕਈ ਪੁੱਛਣਗੇ ਨਾਲ ਸੁਣਦੇ ਵੀ ਹੋਣਗੇ ਸਾਰਾ ਕੁਛ, ਵੀ ਸਪੋਰਟਸ ਲਈ ਜਦੋਂ ਆਪਾਂ ਤਿਆਰੀ ਕਰਦੇ ਹਾਂ, ਖਾਣ ਪੀਣ ਦੇ ਮਾਮਲੇ ਦੇ ਵਿੱਚ ਵੀ ਕਿੱਦਾਂ ਕਿੱਦਾਂ ਕਰਨ ਦਰਸ਼ਕ ਜਿਹੜੇ ਨੇ ਕਿਸੇ ਨਾਲ ਨਵੇਂ ਨੇ ਸ਼ਾਰਟ ਪੁੱਟ ਸ਼ੁਰੂ ਕਰਨਾ? ਖਾਣ ਪੀਣ ਦੇ ਵਿੱਚ ਏਦਾਂ ਹੀ ਆ ਭਾਜੀ, ਤੁਸੀਂ ਜ਼ਿਆਦਾ ਫੈਟ ਵਾਲੀ ਚੀਜ਼ ਨਹੀਂ ਖਾ ਸਕਦੇ ਜੀ, ਮਤਲਬ ਤੁਹਾਨੂੰ ਹਾਈ ਪ੍ਰੋਟੀਨ ਹਾਈ ਫਾਈਬਰ ਚੀਜ਼ਾਂ ਜਿੰਨੀਆਂ ਲਓਗੇ ਉਹ ਓਨਾ ਹੀ ਬੈਟਰ ਆ ਜੀ। ਫੂਡ ਸਪਲੀਮੈਂਟ ਕੋਈ ਵਗੈਰਾ ਏਦਾਂ ਦਾ ਕੁਛ ਮਤਲਬ ਕੋਈ? ਸਪਲੀਮੈਂਟ ਭਾਜੀ ਏਦਾਂ ਜੀ ਬਹੁਤ ਜ਼ਿਆਦਾ ਫੇਕ ਬਣ ਰਹੇ ਨੇ, ਬਹੁਤ ਟਰਸਟ ਕੰਪਨੀਆਂ ਜਿਹੜੀਆਂ ਟਰਸਟਡ ਨੇ ਉਹਨਾਂ ਤੋਂ ਹੀ ਲੈਣੇ ਚਾਹੀਦੇ ਨੇ, ਕਿਉਂਕਿ ਜਿੱਦਾਂ ਅਸੀਂ ਵੀ ਹੁਣ ਖਾਂਦੇ ਹਾਂ ਜਿਵੇਂ ਦਿੱਲੀ ਬਣੀ ਜਾਂਦੇ ਨੇ ਸਪਲੀਮੈਂਟ ਹੀ, ਹੁਣ ਆਪਾਂ ਕਈ ਬੰਦੇ ਡੋਪ ਦੇ ਵਿੱਚ ਆ ਜਾਂਦੇ, ਉਹ ਕਹਿੰਦੇ ਅਸੀਂ ਇਹ ਚੀਜ਼ ਖਾਧੀ ਨਹੀਂ, ਉਹ ਐਕਚੁਅਲ 'ਚ ਮਿਕਸਿੰਗ ਹੋ ਜਾਂਦੀ ਆ ਸਪਲੀਮੈਂਟ ਦੇ ਵਿੱਚ, ਉਹ ਪਤਾ ਨਹੀਂ ਕੀ ਕੁਛ ਪਾ ਦਿੰਦੇ ਨੇ, ਉਹ ਕੁਛ ਕੁ ਪੈਸੇ ਕਮਾਉਣ ਦੀ ਖਾਤਰ ਉਹ ਪਲੇਅਰ ਵਿਚਾਰਾ ਰਗੜਿਆ ਜਾਂਦਾ, ਇੰਨੇ ਸਾਲਾਂ ਦੀ ਮਿਹਨਤ ਉਹਦੀ ਬਰਬਾਦ ਹੋ ਜਾਂਦੀ, ਪਰ ਕੁਛ ਵੀ ਸਪਲੀਮੈਂਟ ਵੀ ਖਾਣਾ ਬਹੁਤ ਟਰਸਟ ਵਾਲੀ ਕੰਪਨੀ ਦਾ ਹੀ ਲੈ ਕੇ ਖਾਣਾ ਚਾਹੀਦਾ, ਪਰ ਮੈਨੂੰ ਲੱਗਦਾ ਜਦੋਂ ਤੁਸੀਂ ਬੇਸਿਕ ਦੇ ਵਿੱਚ ਹੁੰਦੇ ਹੋ ਤੁਹਾਨੂੰ ਸਪਲੀਮੈਂਟਾਂ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ, ਇੱਕ ਲੈਵਲ ਤੇ ਆ ਕੇ ਸਪਲੀਮੈਂਟਾਂ ਦੀ ਜ਼ਰੂਰਤ ਪੈਂਦੀ ਆ, ਪਹਿਲਾਂ ਦੇਸੀ ਡਾਇਟ ਹੀ ਤੁਹਾਨੂੰ ਯੂਜ਼ ਕਰਨੀ ਚਾਹੀਦੀ, ਜਿਵੇਂ ਆਂਡੇ ਹੋ ਗਏ, ਆਪਣਾ ਬਦਾਮ ਹੋ ਗਏ, ਸ਼ੇਕ ਬਣਾ ਕੇ ਪੀ ਸਕਦੇ ਹੋ, ਇੱਦਾਂ ਦੀਆਂ ਚੀਜ਼ਾਂ। ਤੂਰ ਸਾਹਿਬ ਤੁਸੀਂ ਬਹੁਤ ਸਿਆਣੀ ਗੱਲ ਕੀਤੀ ਆ ਜਿਹੜੀ ਆ ਸਪਲੀਮੈਂਟ ਵਾਲੀ ਗੱਲ ਕੀਤੀ ਆ, ਪਰ ਇਹ ਆਪਾਂ ਨਾ ਮਤਲਬ ਡਾਕਟਰ ਸੁੱਖੀ ਨਿੱਜਰ ਦੀ ਬਦੌਲਤ ਆਪਾਂ ਨਾ ਇੱਕ ਸਪਲੀਮੈਂਟ ਪਰਮਾਤਮਾ ਸੁੱਖ ਰੱਖੇ ਅਤੇ ਬੰਦਿਆਂ ਨਾਲ ਹੋਈਏ ਤਕੜੇ ਬੰਦਿਆਂ ਨਾਲ ਗੱਲਬਾਤ, ਆਪਾਂ ਉਹ ਚੀਜ਼ ਨੂੰ ਹੋਰ ਜ਼ਿਆਦਾ ਜਲਦੀ ਪ੍ਰੋਵਾਈਡ ਕਰਾਂਗੇ, ਕਿਉਂਕਿ ਹਰ ਇੱਕ ਬੰਦਾ ਤੁਹਾਡੇ ਵਾਲੀ ਗੱਲ ਆ ਫੇਕ ਚੀਜ਼ਾਂ ਵੇਚੀ ਜਾਂਦਾ ਪੈਸੇ ਦੇ ਸਿਰਫ ਚੱਕਰ ਦੇ ਵਿੱਚ। ਬਿਲਕੁਲ ਬਿਲਕੁਲ ਭਾਅ ਜੀ ਬਿਲਕੁਲ, ਕਿਉਂਕਿ ਸਾਰਿਆਂ ਦੀ ਮੰਗ ਹੈ, ਸਾਰੇ ਸਪੋਰਟਸਮੈਨ ਇਹੀ ਕਹਿੰਦੇ ਸੀਗੇ ਭਾਅ ਜੀ ਵੀ ਮਤਲਬ ਕੋਈ ਨਾ ਕੋਈ ਚੀਜ਼ ਇੱਦਾਂ ਦੀ ਲੈ ਕੇ ਆਓ, ਪਰ ਮੈਂ ਖੁਦ ਆਪ ਸਪੋਰਟਸ ਕੀਤੀ, ਮੈਨੂੰ ਸਾਰਾ ਪਤਾ ਇਸ ਚੀਜ਼ ਦਾ, ਜਦੋਂ ਆਪਾਂ ਤਿਆਰੀ ਕਰਦੇ ਹੁੰਦੇ ਹਾਂ ਆਪਾਂ ਨੂੰ ਹੁੰਦਾ ਵੀ ਹਾਂ ਆਪਾਂ ਸਪਲੀਮੈਂਟ ਲੈ ਕੇ ਹੋਰ ਜ਼ਿਆਦਾ ਤਰੱਕੀ ਕਰਾਂਗੇ, ਪਰ ਉੱਥੇ ਫੇਕ ਨਿਕਲ ਜਾਂਦਾ। ਹੁਣ ਮੈਂ ਇੱਕ ਛੋਟੀ ਜਿਹੀ ਗੱਲ ਲੁਧਿਆਣੇ ਦੀ, ਲੁਧਿਆਣੇ ਵਿੱਚ ਇੱਕ ਬੰਦੇ ਨੇ ਪ੍ਰੋਟੀਨ ਲਿਆ ਅਤੇ ਉਹਦੇ ਵਿੱਚ ਸੀਰੋਡ ਸੀਗਾ,
ਬਸ ਉਹੀ ਆ ਨਾ ਭਾਜੀ, ਹੁਣ ਆਪਾਂ ਤਾਂ ਬਾਹਰ ਵਾਲਾ ਲੈਵਲ ਪੜ ਲਿਆ, ਹੁਣ ਸਾਡਾ ਤਾਂ ਹਰ ਮਹੀਨੇ ਦੇ ਵਿੱਚ ਤਿੰਨ ਤਿੰਨ ਵਾਰ ਡੋਪ ਹੁੰਦਾ, ਫਿਰ ਉੱਥੇ ਵੀ ਪਲੇਅਰ ਰਗੜਿਆ ਜਾਂਦਾ, ਇੰਨੇ ਸਾਲਾਂ ਦੀ ਮਿਹਨਤ ਕੀਤੀ ਕਰਾਈ ਖਰਾਬ ਹੋ ਜਾਂਦੀ ਆ, ਤੇ ਉਹ ਆਪਣੀ ਸੁਸਾਇਟੀ ਵੀ ਇੱਦਾਂ ਦੀ ਆ, ਉਹ ਕਹਿੰਦੇ ਵੀ ਨਸ਼ੇ ਕਰਦਾ, ਐਕਚੁਅਲ ਜੋ ਨਸ਼ੇ ਨਹੀਂ ਕਰਦਾ ਹੁੰਦਾ ਉਹ ਸਪਲੀਮੈਂਟ ਦਾ ਹੀ ਕੋਈ ਮਿਕਸਿੰਗ ਕੀਤਾ ਹੁੰਦਾ ਤੇ ਉਹ ਸਟਿਮੂਲੈਂਟ ਆ ਜਾਂਦਾ ਉਹਦੇ ਵਿੱਚ। ਬਿਲਕੁਲ ਬਿਲਕੁਲ। ਦੂਸਰੀ ਗੱਲ ਜਿੱਦਾਂ ਤੁਸੀਂ ਮਤਲਬ ਹੁਣ ਸ਼ਾਰਟਪੁੱਟ ਸ਼ੁਰੂ ਕੀਤਾ ਹੈ ਨਾ, ਸ਼ਾਰਟਪੁੱਟ ਤੁਹਾਨੂੰ ਫਿਰ ਕੀ ਮਤਲਬ ਹੋਰ ਮੁਸੀਬਤਾਂ ਕੀ ਗਏ, ਕਿੰਨਾ ਕੁ ਮਤਲਬ ਪੈਸਾ ਮਤਲਬ ਲਾਉਣਾ ਪਿਆ ਇਸ ਲੈਵਲ ਤੇ ਪਹੁੰਚਣ ਨੂੰ? ਭਾਜੀ ਸ਼ਾਰਟਪੁੱਟ ਏਦਾਂ ਦਾ ਇੱਕ ਇਵੈਂਟ ਆ, ਇਹਦੇ ਵਿੱਚ ਤੁਹਾਨੂੰ ਡਾਈਟ ਵੀ ਬਹੁਤ ਆਮ ਬੰਦੇ ਤੋਂ ਜ਼ਿਆਦਾ ਚਾਹੀਦੀ ਹੈ, ਸਪਲੀਮੈਂਟ ਵੀ ਤੁਹਾਨੂੰ ਬਹੁਤ ਜ਼ਿਆਦਾ ਚਾਹੀਦੇ ਆ, ਜਿਵੇਂ ਥਰੋਇੰਗ ਸ਼ੂ ਹੋ ਗਏ, ਮਤਲਬ ਖਰਚਾ ਤਾਂ ਹੁੰਦਾ ਹੀ ਆ, ਮਤਲਬ ਇੱਕ ਲੈਵਲ ਤੇ ਆ ਕੇ ਤੁਹਾਡਾ ਮਹੀਨੇ ਦਾ 70-80 ਹਜ਼ਾਰ ਰੁਪਇਆ ਵੀ ਖਰਚਾ ਪੱਕਾ ਹੀ ਆ, ਮਤਲਬ ਤੁਸੀਂ ਮੰਨ ਕੇ ਚੱਲੋ ਜੇ ਤੁਸੀਂ ਗੇਮ ਕਰਨੀ ਆ ਵਧੀਆ ਲੈਵਲ ਦੀ ਤਾਂ 70-80 ਹਜ਼ਾਰ ਰੁਪਇਆ ਪਰ ਮੰਥ ਤੁਹਾਨੂੰ ਚਾਹੀਦਾ ਜੀ ਵਧੀਆ ਲੈਵਲ ਦੀ ਗੇਮ ਵਾਸਤੇ। ਔਰ ਮਿਹਨਤ ਕਿੰਨੀ ਕੁ ਮਿਹਨਤ, ਥੋੜ੍ਹਾ ਜਿਹਾ ਆਪਣਾ ਸ਼ਡਿਊਲ ਦੱਸੋਗੇ, ਕਿੰਨੇ ਵਜੇ ਤੁਸੀਂ ਉੱਠਦੇ ਹੋ, ਕਿੰਨੀ ਸਵੇਰੇ ਕੀ ਐਕਸਰਸਾਈਜ਼ ਹੁੰਦੀ ਆ, ਦੁਪਹਿਰੇ ਕੀ ਆ ਜਾਂ ਸ਼ਾਮ ਨੂੰ ਕੀ ਆ? ਇਹ ਜਿੱਦਾਂ ਅਲੱਗ ਅਲੱਗ ਦਿਨ ਦੇ ਵਿੱਚ ਅਸੀਂ ਆਪਣਾ ਸ਼ਡਿਊਲ ਡਿਵਾਈਡ ਕੀਤਾ ਹੁੰਦਾ, ਜਿੱਦਾਂ ਮੰਡੇ ਮਾਰਨਿੰਗ ਜਿੰਮ ਹੁੰਦਾ, ਸ਼ਾਮ ਨੂੰ ਥਰੋਆਂ ਹੁੰਦੀਆਂ ਜੀ, ਟਿਊਜ਼ਡੇ ਜਿੱਦਾਂ ਵੇਟ ਟ੍ਰੇਨਿੰਗ ਹੋ ਗਈ, ਬੈਂਚ ਸਕੁਐਟ ਹੋ ਗਈ, ਪੁਸ਼ ਪ੍ਰੈਸ ਹੋ ਗਈ, ਈਵਨਿੰਗ ਰਨਿੰਗ ਹੋ ਗਈ, ਜੰਪਿੰਗ, ਵੈਨਸਡੇ ਮਾਰਨਿੰਗ ਰੈਸਟ ਹੋ ਗਈ, ਏਦਾਂ ਏਦਾਂ ਮਤਲਬ ਸ਼ਡਿਊਲ ਸਾਰੇ ਅਲੱਗ ਅਲੱਗ ਦਿਨਾਂ ਦਾ ਫਿਕਸ ਹੁੰਦਾ ਜੀ ਸਾਡਾ। ਤੇ ਇਸਦੇ ਨਾਲ ਨਾਲ ਜੀ, ਕਿਉਂਕਿ ਤੁਸੀਂ ਇਸ ਟਾਈਮ ਪੰਜਾਬ ਪੁਲਿਸ ਦੇ ਵਿੱਚ ਬਤੌਰ DSP ਵੀ ਹੋ, ਪਰ ਜੋਬ ਨਹੀਂ ਉਸਦੇ ਵਿੱਚ, ਡਿਊਟੀ ਨਹੀਂ ਹੁੰਦੀ, ਔਰ ਤੁਸੀਂ ਕੈਂਪਾਂ ਦੇ ਵਿੱਚ ਹੀ ਹੋ, ਐਕਸਰਸਾਈਜ਼ ਹੀ ਕਰਦੇ ਹੋ, ਔਰ ਉਹ ਵੀ ਵਧੀਆ ਗੱਲ ਹੈਗੀ ਆ, ਅਤੇ ਮਿਹਨਤ ਵੀ ਕਰ ਰਹੇ ਹੋ, ਅਤੇ ਜਿੰਨੇ ਇਸ ਟਾਈਮ ਸਾਡੇ ਆਸ ਪਾਸ ਸੁਣ ਰਹੇ ਸਾਡੇ ਪਰਿਵਾਰ ਨੇ, ਉਹ ਆਪਣੇ ਬੱਚਿਆਂ ਨੂੰ, ਮੈਂ ਤਾਂ ਅਸੀਂ ਰੋਜ਼ ਕਹਿੰਦੇ, ਮੈਂ ਤਾਂ ਕੁਲਵਿੰਦਰ, ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਸਪੋਰਟਸ ਦੇ ਵਿੱਚ ਲੈ ਕੇ ਆਓ, ਇਹ ਜ਼ਰੂਰੀ ਨਹੀਂ ਹੁੰਦਾ ਕਿ ਮੈਡਲ ਲੈਣ ਲਈ ਸਪੋਰਟਸ ਕਰਨੀ ਆ, ਉਹ ਤਾਂ ਚਲੋ ਉਹਨਾਂ ਨੇ ਆਪਣੇ ਆਪ ਹੀ ਜਦੋਂ ਪੈ ਗਏ ਗਰਾਊਂਡ ਦੇ ਵਿੱਚ ਜਾਂ ਟੂਰਨਾਮੈਂਟਾਂ 'ਚ ਚਲੇ ਗਏ, ਤਾਂ ਆਪਣੇ ਆਪ ਉਹਨਾਂ ਦੇ ਵਿੱਚ ਉਤਸ਼ਾਹ ਹੋ ਜਾਣਾ ਕਿ ਮੈਂ ਇੱਥੇ ਪਹੁੰਚਣਾ ਇੱਕ ਦੂਜੇ ਨੂੰ ਦੇਖ ਕੇ, ਪਰ ਕਮ ਸੇ ਕਮ ਸ਼ੁਰੂਆਤ ਦੇ ਵਿੱਚ ਤੁਹਾਡੀ ਸਿਹਤ ਤਾਂ ਠੀਕ ਰਹਿੰਦੀ ਹੈ ਨਾ, ਆਪਣੇ ਬੱਚਿਆਂ ਨੂੰ ਜ਼ਰੂਰ ਜਿੰਮ ਲੈ ਕੇ ਜਾਇਆ ਕਰੋ, ਗਰਾਊਂਡ 'ਚ ਲੈ ਕੇ ਜਾਇਆ ਕਰੋ, ਜਿੰਨਾ ਵੀ ਹੋ ਸਕੇ, ਅਸੀਂ ਔਰ ਕੁਲਵਿੰਦਰ ਹੋਣੀ ਖੁਦ ਇੱਥੇ ਮਿਹਨਤ ਵੀ ਕਰਦੇ ਨੇ, ਆਪਣੀ ਜੋਬ ਵੀ ਕਰਦੇ ਨੇ, ਪਲੱਸ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਵੀ ਦਿੰਦੇ ਨੇ। ਜੀ ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ। ਬਾਕੀ ਤੁਸੀਂ ਜਿੱਦਾਂ ਗੱਲ ਕਹੀ ਆ ਵੀ ਅੱਜ ਕੱਲ ਕੀ ਕਰਦੇ ਨੇ, ਫੋਨ ਦੇ ਵਿੱਚ ਹੀ ਬੱਚੇ ਜੁੜੇ ਰਹਿੰਦੇ ਨੇ, ਉਹਨਾਂ ਨੂੰ ਛੇਤੀ ਬਹੁਤ ਸਾਰੀਆਂ ਹੈਲਥ ਇਸ਼ੂਜ਼ ਆ ਜਾਂਦੇ ਨੇ, ਜੋ ਕਿ 40-50 ਸਾਲ ਦੇ ਵਿੱਚ ਸਿੰਪਟਮ ਆਉਂਦੇ ਨੇ, ਤੇ ਉਹਨਾਂ ਬੱਚਿਆਂ ਨੂੰ 20-25 ਸਾਲ ਦੀ ਉਮਰ ਦੇ ਵਿੱਚ ਹੀ ਆ ਰਹੇ ਨੇ। ਉਹਦਾ ਰੀਜ਼ਨ ਇਹੀ ਆ ਕਿਉਂਕਿ ਗਰਾਊਂਡ ਦੀ ਐਕਟੀਵਿਟੀ ਕੋਈ ਹੈ ਨਹੀਂ, ਰਨਿੰਗ ਹੈ ਨਹੀਂ, ਕੋਈ ਸਪ੍ਰਿੰਟਿੰਗ ਨਹੀਂ, ਇੱਕ ਡਾਇਟ ਲਾਈਫ ਸਟਾਈਲ ਏਦਾਂ ਦਾ ਹੋ ਗਿਆ ਕਿ ਡਾਇਟ ਵੀ ਆਪਾਂ ਏਦਾਂ ਦੀ ਖਾ ਰਹੇ ਹਾਂ, ਜੰਕ ਫੂਡ, ਤਾਂ ਉਹ ਬਹੁਤ ਇੱਕ ਨੈਗੇਟਿਵ ਪੁਆਇੰਟ ਆ ਆਪਣੇ ਵਾਸਤੇ ਸਾਰਿਆਂ ਵਾਸਤੇ। ਤੂਰ ਸਾਹਿਬ, ਜਿੱਦਾਂ ਹੁਣ ਆਪਣਾ ਮਤਲਬ ਪੰਜਾਬ ਜਿਹੜੀ ਪੋਲੀਟਿਕਸ ਦੇ ਵਿੱਚ ਮਨ ਲਾ ਲਓ, ਅਤੇ ਉਹ ਸਪੋਰਟਸ ਲਈ ਕੁਛ ਕੀ ਕਰ ਰਹੇ ਨੇ, ਮਤਲਬ ਆਪਣੇ ਪੰਜਾਬ ਲਈ, ਪੰਜਾਬ ਸਰਕਾਰ ਭਾਜੀ ਇਹਨਾਂ ਨੇ ਪਿੱਛੇ ਪੋਲਿਸੀ ਬਣਾਈ ਸੀ, ਕਹਿੰਦੇ ਵੀ ਅਸੀਂ ਚੇਂਜ ਕੀਤਾ, ਉਹ ਮਤਲਬ ਜਿਹੜਾ ਉਹਨਾਂ ਗਰਾਸ ਰੂਟ ਵਾਸਤੇ ਤਾਂ ਚੇਂਜ ਕੀਤਾ, ਪਰ ਹੁਣ ਜਿੱਦਾਂ ਹੁਣ ਆਪਾਂ UP ਦੀ ਗੱਲ ਕਰੀਏ, ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, ਆਪਾਂ ਹਰਿਆਣੇ ਦੀ ਜਾਂ ਭੁਵਨੇਸ਼ਵਰ ਦੀ ਗੱਲ ਕਰੀਏ, ਉਹ ਅਸੀਂ ਸਾਰੇ ਸਟੇਟਾਂ ਦੇ ਪਲੇਅਰ ਅਸੀਂ ਇੱਥੇ ਖੇਡ ਕੇ ਮੈਡਲ ਲੈ ਕੇ ਜਾ ਰਹੇ ਹਾਂ, ਤੇ ਉਹਨਾਂ ਨੂੰ ਗੋਲਡ ਦਾ ਮਿਲ ਰਿਹਾ 3 ਕਰੋੜ ਰੁਪਇਆ, ਸਾਨੂੰ ਗੋਲਡ ਦਾ ਮਿਲ ਰਿਹਾ 1 ਕਰੋੜ ਰੁਪਇਆ, ਪਰ ਇਹ ਕਿਤੇ ਨਾ ਕਿਤੇ ਵੀ ਇਹ ਗੱਲ ਫੀਲ ਹੁੰਦੀ ਆ ਬਈ ਉਹਨਾਂ ਦਾ ਬ੍ਰੌਂਜ਼ ਤੇ ਸਾਡਾ ਗੋਲਡ ਇੱਕ ਬਰਾਬਰ ਹੈ। ਕੀ ਬਾਤ ਆ, ਕਹਿੰਦਾ ਮੈਂ ਸਰਕਾਰ ਨੂੰ, ਹਾਂਜੀ ਵੀ ਸਰਕਾਰ ਨੂੰ ਇਹੀ ਮੰਗ ਕਰਨਾ ਚਾਹੁੰਦਾ ਵੀ ਕੈਸ਼ ਵਾਰਡ ਉਹਨਾਂ ਦੇ ਬਰਾਬਰ ਸਾਨੂੰ ਵੀ ਕਰਨੇ ਚਾਹੀਦੇ ਆ। ਬਿਲਕੁਲ ਦੂਰ ਸਾਹਿਬ, ਉਹੀ ਗੱਲ ਆ, ਜੇ ਮੰਨ ਲਓ ਹੁਣ ਤਿਆਰੀ ਕਰ ਰਿਹਾ 2-2, 4-4 ਲੱਖ ਰੁਪਇਆ ਤਾਂ 100% ਜਿਹੜਾ ਬੰਦਾ ਹਾਈ ਲੈਵਲ ਦੀ ਤਿਆਰੀ ਕਰਦਾ ਮਹੀਨੇ ਦਾ ਲਾਉਂਦਾ, ਜਿਹਦਾ 50 ਲੱਖ ਤਾਂ ਪਹਿਲਾਂ ਹੀ ਲੱਗ ਚੁੱਕਾ ਹੁੰਦਾ, ਤੇ ਜੇ ਉਹਦੇ 'ਚ ਤੁਹਾਨੂੰ ਆਊਟਪੁੱਟ ਨਾ ਮਿਲੇ ਬਿਲਕੁਲ ਨਿਰਾਸ਼ਾ ਤਾਂ ਹੁੰਦੀ ਹੈ। ਬਿਲਕੁਲ ਬਿਲਕੁਲ ਭਾਜੀ, ਉਹ ਤਾਂ ਗੱਲ ਹੈਗੀ ਆ, ਹੁਣ ਉਹ ਸਾਨੂੰ ਵੀ ਮਹਿਸੂਸ ਹੁੰਦੀ ਹੈ ਨਾ ਗੱਲ, ਉਹਨਾਂ ਦਾ ਬਰੌਂਜ਼ ਵਾਲਾ ਬੰਦਾ 1 ਕਰੋੜ ਰੁਪਇਆ ਲੈ ਕੇ ਜਾ ਰਿਹਾ, ਅਸੀਂ ਇੰਨਾ ਜ਼ੋਰ ਲਾ ਕੇ ਗੋਲਡ ਲਿਆ, ਇੰਜਰੀ ਦੇ ਵਿੱਚ ਖੇਡੇ, ਸਾਨੂੰ ਵੀ 1 ਕਰੋੜ ਮਿਲ ਰਿਹਾ। ਬਿਲਕੁਲ ਬਿਲਕੁਲ। ਅੱਛਾ ਤੂਰ ਸਾਹਿਬ, ਫਿਰ ਸੈਂਟਰ ਸਰਕਾਰ ਵੀ ਕੁਝ ਦੇ ਰਹੀ? ਸੈਂਟਰ ਸਰਕਾਰ ਦਾ ਫਿਕਸ ਹੁੰਦਾ ਜੀ, ਉਹ ਹੁੰਦਾ ਗੋਲਡ ਦਾ 30 ਲੱਖ, ਸਿਲਵਰ ਦਾ 20 ਤੇ ਬ੍ਰੌਂਜ਼ ਦਾ 10 ਜੀ। ਤੇ ਜਾਂਦੇ ਫਿਰ ਤੁਹਾਡੇ ਮਹਿਕਮੇ ਵੱਲੋਂ ਵੀ ਕੋਈ ਪ੍ਰਮੋਸ਼ਨ ਵੀ ਹੁੰਦੀ ਹੈ ਜਾਂ ਮਹਿਕਮਾ ਵੀ ਕੁਝ ਦਿੰਦਾ ਹੋਰ? ਨਹੀਂ, ਮਹਿਕਮੇ ਵੱਲੋਂ ਜਿਹੜੀ ਆਪਣੀ ਡਿਫੈਂਸ ਦੀ ਇਹ ਬਹੁਤ ਘੱਟ ਹੁੰਦਾ, ਮਤਲਬ ਇਹਦਾ 1-1.5 ਲੱਖ ਰੁਪਇਆ ਹੁੰਦਾ, ਮਤਲਬ ਪ੍ਰਮੋਸ਼ਨ ਹੁੰਦੀ ਹੈ ਜੀ ਇਹਦੇ 'ਤੇ, ਮੈਡਲ 'ਤੇ ਮੇਰੀ ਹੁਣ ਜਾਣਕਾਰ ਪ੍ਰਮੋਸ਼ਨ ਹੋ ਜੂ ਜੀ।
ਕਿਆ ਬਾਤ, ਫਿਰ ਤਾਂ ਮੁਬਾਰਕਾਂ ਤੁਹਾਨੂੰ ਪਹਿਲਾਂ ਹੀ ਐਡਵਾਂਸ ਦੇ ਵਿੱਚ। ਐਡਵਾਂਸ ਦੇ ਵਿੱਚ ਹੈ। ਹਾਂਜੀ, ਥੈਂਕ ਯੂ ਸੋ ਮਚ ਭਾਜੀ। ਹਾਂਜੀ, ਔਰ ਸਾਡੀ ਲਾਈਨ ਇਸ ਟਾਈਮ ਜਲੰਧਰ ਦੇ ਨਾਲ ਜੁੜੀ ਹੈ, ਜਲੰਧਰ ਮੀਡੀਆ ਦਾ ਹੱਬ ਆ ਪੂਰਾ, ਔਰ ਮਨਪ੍ਰੀਤ ਹੋਰੀ ਸਾਡੇ ਨਾਲ ਨੇ। ਮਨਪ੍ਰੀਤ ਜੀ, ਤੁਹਾਨੂੰ ਵੀ ਵੈਲਕਮ। ਜੀ ਸ਼ੁਕਰੀਆ ਸੁੱਖੀ ਜੀ, ਬਹੁਤ ਵਧੀਆ ਲੱਗਾ ਤੂਰ ਸਾਹਿਬ ਦੀਆਂ ਗੱਲਾਂ ਬਾਤਾਂ ਸੁਣ ਕੇ। ਐਜ਼ ਆ ਮਹਿਕਮੇ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਇੱਕ ਰੈਂਕ ਤੇ, ਔਰ ਦੇਖੋ ਖੇਡਾਂ ਦੇ ਵਿੱਚ ਵੀ ਓਨੀ ਹੀ ਰੁਚੀ ਆ। ਤੇ ਬਹੁਤ ਬਹੁਤ ਮੁਬਾਰਕਾਂ ਤੂਰ ਸਾਹਿਬ, ਤੁਹਾਨੂੰ ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ ਸੁਣ ਕੇ, ਔਰ ਤੁਹਾਡੇ ਨਾਲ ਅੱਜ ਦੀ ਮੋਟੀਵੇਸ਼ਨਲ ਟਾਕ ਕਰਨ ਦਾ ਮਤਲਬ ਇਹੀ ਸੀ ਕਿ ਸੁਣਨ ਵਾਲਿਆਂ ਤੱਕ ਵੀ ਪਹੁੰਚਾਈ ਜਾਵੇ, ਤੇ ਸੁਣ ਕੇ ਜਿਹੜਾ ਕੋਈ ਆ ਉਹ ਅਵੇਅਰ ਹੋਵੇ, ਉਹ ਕੋਈ ਉਤਸ਼ਾਹਿਤ ਵੀ ਹੋਵੇ। ਤੇ ਹੁਣ ਤੁਹਾਡੀਆਂ ਗੇਮਸ ਜਿਹੜੀਆਂ ਨੇ ਉਹ ਅਜੇ ਵੀ ਜਾਰੀ ਹੈ, ਤੁਸੀਂ ਖੇਡ ਰਹੇ ਹੋ ਜਾਂ ਵਾਪਸੀ ਕਦੋਂ ਆ, ਜਾਂ ਅਗਲੇ ਟਾਰਗੇਟ ਕੀ ਨੇ, ਕਿਉਂਕਿ ਇੱਥੇ ਵੀ ਤੁਹਾਡੇ ਵੈਲਕਮ ਦੀਆਂ ਬਹੁਤ ਤਿਆਰੀਆਂ ਹੋਣੀਆਂ ਨੇ ਜਦੋਂ ਤੁਸੀਂ ਵਾਪਸ ਆਏ। ਹਾਂਜੀ ਹਾਂਜੀ, ਅਸੀਂ ਕੱਲ ਨੂੰ ਵਾਪਸ ਆ ਰਹੇ ਹਾਂ ਜੀ, ਤੇ ਬਸ ਇਸ ਤੋਂ ਬਾਅਦ 15-20 ਦਿਨ ਦੀ ਰੈਸਟ ਕਰਕੇ ਜਿੱਦਾਂ ਪੈਰਿਸ ਓਲੰਪਿਕਸ ਉਹਦੇ ਵਾਸਤੇ ਫੇਰ ਜੁੜ ਜਾਾਂਗੇ ਟ੍ਰੇਨਿੰਗ ਲਈ ਜੀ। ਜੀ ਦਿਲੋਂ ਦੁਆਵਾਂ ਨੇ ਤੁਹਾਨੂੰ ਪੈਰਿਸ ਓਲੰਪਿਕਸ ਦੇ ਲਈ, ਕਿਉਂਕਿ ਉੱਥੋਂ ਤੱਕ ਪਹੁੰਚਣਾ ਜਿਹੜਾ ਹੈ ਉਹ ਵੀ ਕੋਈ ਆਸਾਨ ਗੱਲ ਨਹੀਂ, ਔਰ ਬਹੁਤ ਸਾਰੇ ਇਸ ਗੇਮ ਦੇ ਵਿੱਚੋਂ ਜਿਨ੍ਹਾਂ ਨੇ ਤਗਮੇ ਲਏ ਨੇ, ਮੈਡਲ ਜਿੱਤੇ ਨੇ, ਉਹਨਾਂ ਨੇ ਆਪਣੀ ਥਾਂ ਬਣਾ ਲਈ ਆ ਓਲੰਪਿਕਸ ਦੇ ਲਈ ਵੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਥੈਂਕ ਯੂ ਸੋ ਮਚ ਜੀ। ਔਰ ਤੂਰ ਸਾਹਿਬ, ਇੱਥੇ ਬਹੁਤ ਸਾਰੇ ਇਸ ਟਾਈਮ ਸਪੋਰਟਸ ਸਕੂਲ ਕਾਲਜ ਦੇ ਜਿਹੜੇ ਕਲੀਗ ਨੇ ਤੁਹਾਡੇ, ਉਹ ਵੀ ਸੁਣ ਰਹੇ ਨੇ, ਔਰ ਉਹਨਾਂ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਔਰ ਖਾਸ ਕਰਕੇ ਸਪੋਰਟਸ ਕਾਲਜ ਦੇ ਸਾਡੇ ਪੰਜਾਬੀ ਦੇ ਲੈਕਚਰਰ ਜਿਹੜੇ ਨੇ ਉਹ ਵੀ ਪ੍ਰੋਗਰਾਮ ਨੂੰ ਸੁਣ ਰਹੇ ਨੇ, ਉਹਨਾਂ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ। ਔਰ ਸ਼ਾਟ ਪੁੱਟਰ ਤੁਹਾਡੇ ਨੂੰ, ਮੇਰੇ ਨੂੰ ਵੀ ਸੀਨੀਅਰ ਸਤਿਕਾਰਨ ਚੀਮਾ ਜੀ, ਉਹ ਵੀ ਇੱਥੇ ਟੋਰਾਂਟੋ 'ਚ ਨੇ, ਉਹ ਵੀ ਤੁਹਾਡੀ ਆਵਾਜ਼ ਸੁਣ ਰਹੇ ਨੇ, ਉਹਨਾਂ ਵੱਲੋਂ ਵੀ ਤੁਹਾਨੂੰ ਮੁਬਾਰਕਾਂ ਭੇਜੀਆਂ ਗਈਆਂ ਨੇ, ਸੋ ਸਾਰੀ ਟੀਮ ਵੱਲੋਂ। ਔਰ ਇੱਕ ਕਾਲ ਲੈ ਲੈਂਦੇ ਹਾਂ ਜੀ, ਦੇਖਦੇ ਹਾਂ ਸਾਡੇ ਨਾਲ ਅਗਲੇ ਕਾਲਰ ਕੌਣ ਨੇ। ਜੀ ਆਇਆਂ ਨੂੰ ਜੀ। ਆਪਣੇ ਆਪਣੇ ਸੁਖੀ ਸਾਹਿਬ, ਇਹਨਾਂ ਨੂੰ ਮਨਪ੍ਰੀਤ ਨੂੰ ਪੁੱਛਣਾ ਸੀਗਾ, ਉਹਨਾਂ ਦਾ ਫੋਨ ਨਹੀਂ ਮਿਲ ਰਿਹਾ, ਕਈ ਦਿਨ ਹੋ ਗਏ ਮੈਨੂੰ। ਅੰਕਲ ਜੀ, ਰੇਡੀਓ ਤੋਂ ਬਾਤ ਕਰਿਆ ਕਰੋ ਜੀ, ਰੇਡੀਓ ਤੁਸੀਂ ਨਾ ਔਨ ਏਅਰ ਇਦਾਂ ਦੀਆਂ ਗੱਲਾਂ ਨਾ ਹੀ ਕਰਿਆ ਕਰੋ। ਔਰ ਹੁਣ ਮੈਂ ਆਪਣੇ ਤੂਰ ਸਾਹਿਬ, ਕਿਉਂਕਿ ਤੁਸੀਂ ਵੀ ਇੱਥੇ ਇਸ ਟਾਈਮ ਸਮਾਂ ਕੀ ਹੈ ਜੀ ਇੱਥੇ? ਇੱਥੇ ਭਾਜੀ 12 ਵਜ ਗਏ ਜੀ ਰਾਤ ਦੇ। ਹਾਂਜੀ ਹਾਂਜੀ, ਕੀ ਬਾਤ, ਅਸੀਂ ਲੇਟ ਨਾਈਟ ਤੁਹਾਨੂੰ ਤੰਗ ਕੀਤਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਇੱਕ ਵਾਰੀ ਫਿਰ ਬਹੁਤ ਬਹੁਤ ਸ਼ੁਭਕਾਮਨਾਵਾਂ ਨਾਵਾਂ ਤੁਹਾਨੂੰ, ਔਰ ਮਿਹਨਤ ਕਰੋ ਔਰ ਓਲੰਪਿਕ ਦੇ ਵਿੱਚੋਂ ਵੀ ਗੋਲਡ ਲੈ ਕੇ ਆਓ, ਔਰ ਬਹੁਤ ਜਲਦੀ ਫਿਰ ਆਪਾਂ ਇਕੱਠੇ ਹੋਵਾਂਗੇ ਜਾਂ ਕੈਨੇਡਾ ਦੇ ਵਿੱਚ ਜਾਂ ਫਿਰ ਭਾਰਤ ਦੇ ਵਿੱਚ। ਨਹੀਂ ਨਹੀਂ ਤੂਰ, ਹਾਂਜੀ ਹਾਂਜੀ, ਥੈਂਕ ਯੂ ਥੈਂਕ ਯੂ ਤੂਰ ਸਾਹਿਬ, ਜਲਦੀ ਹੀ ਤੁਹਾਨੂੰ ਇੱਥੇ ਮਤਲਬ ਬੁਲਾਉਣ ਦੀ ਆਪਾਂ ਕਰ ਰਹੇ ਹਾਂ ਤਿਆਰੀਆਂ, ਅਤੇ ਨਾਲ ਢਿੱਲੋਂ ਗੋ ਸਾਹਿਬ ਨੂੰ ਅਤੇ ਹੋਰ ਵੀ ਮਤਲਬ ਸਾਨੂੰ ਸਾਰਿਆਂ ਦਾ ਸਵਾਗਤ ਇੱਥੇ ਕਰਾਵਾਂਗੇ, ਅਤੇ ਤੁਹਾਨੂੰ ਭੇਜਾਂਗੇ ਇੱਥੋਂ ਮਤਲਬ ਕੋਈ ਨੀ, ਆਪਾਂ ਸਾਰੇ ਸਪੋਰਟਸ ਚ ਪੜ੍ਹੇ ਅੰਗਰੇਜ਼ੀ ਦਾ ਥੋੜਾ ਜਿਹਾ ਹੱਥ ਠੀਕ। ਪਰ ਗੱਲ ਇਹ ਹੈ ਜੇ ਇੰਗਲਿਸ਼ ਨਹੀਂ ਆਉਂਦੀ ਪਰ ਅਹੁਦੇ ਬਹੁਤ ਵੱਡੇ ਲੈ ਜਾਂਦੇ ਨੇ। ਦੇਖੋ ਪੜ੍ਹ ਲਿਖ ਤਾਂ ਕੋਈ ਵੀ ਸਕਦਾ ਆ, ਪਰ ਜਿਹੜਾ ਸਵੇਰੇ 4 ਵਜੇ ਉੱਠ ਕੇ ਗਰਾਊਂਡ 'ਚ ਜਾਣਾ, ਭਗਤੀ ਕਰਨੀ, ਇੰਨੀ ਆਪਣੇ ਆਪ ਨੂੰ ਤੋੜਨਾ ਸਰੀਰ ਨੂੰ, ਔਰ ਫਿਰ ਉਹਦੇ ਉੱਤੇ ਖੁਰਾਕ ਖਾਣੀ, ਫਿਰ ਉਸ ਤੋਂ ਬਾਅਦ ਜਦੋਂ ਸਾਡੇ ਟਾਈਮ ਦੇ ਵਿੱਚ ਹੁੰਦਾ ਸੀ 4 ਵਜੇ ਗਰਾਊਂਡ 'ਚ, ਉਸ ਤੋਂ ਬਾਅਦ ਫਿਰ ਸਕੂਲ 'ਚ ਵੀ ਧੱਕੇ ਨਾਲ, ਪ੍ਰਿੰਸੀਪਲ ਕਹਿੰਦੇ ਸੀ ਭਾਵੇਂ 2-4 ਘੰਟੇ ਆਓ, ਆਓ ਜ਼ਰੂਰ। ਬਿਲਕੁਲ ਭਾਜੀ, ਐਕਚੁਅਲ 'ਚ ਜੋ ਜੂਆ ਖੇਡਦੇ ਆ, ਐਕਚੁਅਲ 'ਚ ਸਪੋਰਟਸਮੈਨ ਖੇਡਦੇ ਆ, ਐਕਚੁਅਲ 'ਚ ਸਹੀ ਜੂਆ, ਪੂਰਾ ਫਿੱਟ ਹੁੰਦਾ ਬੰਦਾ, ਨੇੜੇ ਜਾ ਕੇ ਕੋਈ ਇੰਜਰੀ ਆ ਜੇ, ਕੋਈ ਬੁਖਾਰ, ਕੋਈ ਕੁਛ ਵੀ ਹੈਲਥ ਇਸ਼ੂ ਆ ਜੇ, ਬੰਦਾ ਕੀਤੀ ਕਰਾਈ 7-6 ਮਹੀਨੇ ਸਾਲ ਦੀ ਮਿਹਨਤ ਪੇ ਕਰਦਾ। ਜੀ ਬਿਲਕੁਲ, ਸੋ ਬਹੁਤ ਬਹੁਤ ਧੰਨਵਾਦ ਤੂਰ ਸਾਹਿਬ, ਆਪਾਂ ਖੁੱਲ੍ਹ ਕੇ ਫਿਰ ਗੱਲਾਂ ਹੁਣ, ਕਿਉਂਕਿ ਤੁਹਾਡਾ ਵੀ ਸਮਾਂ ਕਾਫੀ ਲੇਟ ਹੈ, ਆਪਾਂ ਖੁੱਲ੍ਹ ਕੇ ਗੱਲਾਂ, ਜਦੋਂ ਤੁਸੀਂ ਭਾਰਤ ਦੇ ਵਿੱਚ ਪਹੁੰਚੇ, ਤੁਹਾਡਾ ਸਵਾਗਤ ਹੋਇਆ, ਵੈਲਕਮ, ਅਤੇ 2-4 ਦਿਨ ਰੈਸਟ ਕੀਤੀ, ਫਿਰ ਆਪਾਂ ਤੁਹਾਡੇ ਨਾਲ ਔਨ ਟੀ ਵੀ ਰੇਡੀਓ ਸਾਰਿਆਂ 'ਤੇ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ, ਦਰਸ਼ਕਾਂ ਨਾਲ, ਸਰੋਤਿਆਂ ਨਾਲ ਵੀ ਕਰਾਵਾਂਗੇ। ਜੀ ਓਕੇ ਭਾਈ, ਥੈਂਕ ਯੂ ਸੋ ਮਚ ਜੀ, ਥੈਂਕ ਯੂ ਜੀ, ਥੈਂਕ ਯੂ ਸਰ, ਥੈਂਕ ਯੂ, ਸਤਿ ਸ਼੍ਰੀ ਅਕਾਲ, ਥੈਂਕ ਯੂ। ਔਰ ਇਸ ਦੇ ਨਾਲ ਨਾਲ ਦੱਸ ਦਈਏ ਕਿ ਇਹ ਸਨ ਜੀ ਤਜਿੰਦਰ ਤੂਰ, ਜਿਹੜੇ ਕਿ ਸ਼ਾਟਪੁੱਟ ਦੇ ਹੁਣੇ ਹੁਣੇ ਉਹਨਾਂ ਨੇ ਜਿਹੜਾ ਗੋਲਡ ਮੈਡਲ ਏਸ਼ੀਆ ਗੇਮਾਂ ਦੇ ਵਿੱਚੋਂ ਪ੍ਰਾਪਤ ਕੀਤਾ, ਔਰ ਸਾਡੀ ਟੀਮ ਵੱਲੋਂ, ਵਤਨੋ ਦੂਰ ਵੱਲੋਂ, ਅਤੇ ਜਿਹੜੇ ਅੰਟਾਰੀਓ ਟੋਰਾਂਟੋ ਦੇ ਸਾਰੇ ਦਰਸ਼ਕਾਂ ਵੱਲੋਂ ਇੱਕ ਵਾਰੀ ਫਿਰ ਇਹਨਾਂ ਨੂੰ ਮੁਬਾਰਕਬਾਦ ਹੈ, ਸ਼ੁਭਕਾਮਨਾਵਾਂ। ਸੋ ਮਨਪ੍ਰੀਤ ਜੀ, ਹੁਣ ਸਮਾਂ ਮੇਰੇ ਖਿਆਲ ਆਪਣਾ ਹੋਰ ਇਜਾਜ਼ਤ ਨਹੀਂ ਦਿੰਦਾ, ਆਪਾਂ ਕੱਲ੍ਹ ਗੱਲਬਾਤ ਕਰੀਏ ਫਿਰ।
ਜੀ ਬਿਲਕੁਲ ਸੁਖੀ ਜੀ, ਆਪਾਂ ਕੱਲ ਮਿਲਦੇ ਹਾਂ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ। ਸੋ ਉਮੀਦ ਕਰਦੇ ਸਰੋਤਿਆਂ ਨੂੰ ਅੱਜ ਦਾ ਪ੍ਰੋਗਰਾਮ ਵਧੀਆ ਲੱਗਾ ਹੋਊਗਾ। ਜੁੜੇ ਰਹੋ ਵਤਨੋਂ ਦੂਰ ਦੇ ਨਾਲ ਸੀਜੀਐਮ 1320। ਥੈਂਕ ਯੂ ਜੀ। ਔਰ ਇਹ ਸਨ ਮਨਪ੍ਰੀਤ ਹੋਰੀ, ਔਰ ਤਕਰੀਬਨ 2 ਮਿੰਟ ਬਾਕੀ ਨੇ, ਔਰ ਅੱਜ ਦਾ ਪ੍ਰੋਗਰਾਮ ਜਸਟ ਵੈਜੀ ਰੈਸਟੋਰੈਂਟ ਦੇ ਸਹਿਯੋਗ ਦੇ ਨਾਲ ਪੇਸ਼ ਕੀਤਾ। ਸੈਮ ਅਰੋੜਾ ਹੋਰਾਂ ਦਾ ਵੀ ਸਾਥ ਸੀਗਾ, BZB ਡਰਾਈ ਕਲੀਨਰ, ਅਤੇ ਇਸ ਦੇ ਨਾਲ ਨਾਲ ਜੀ ਪੀਜ਼ਾ ਡੀਪੂ, ਵੁੱਡਬਾਈਨ ਬੈਂਕਟ ਹਾਲ ਅਤੇ ਕਨਵੈਨਸ਼ਨ ਸੈਂਟਰ, ਔਰ ਦੇਸੀ ਚੱਕੀ ਆਟਾ, ਕ੍ਰੋਸ ਮਰਜ ਏਜੰਸੀ, ਅਤੇ ਇਸ ਦੇ ਨਾਲ ਨਾਲ ਸਮੋਸਾ ਸਵੀਟ ਫੈਕਟਰੀ, ਅਤੇ ਸਾਡੇ ਹੋਰ ਸਪੋਂਸਰ ਜਿਨ੍ਹਾਂ ਦੇ ਵਿੱਚੋਂ ਕਾਰ ਟੂਰ ਐਂਡ ਟਰੈਵਲ, ਔਰ ਕਾਫੀ ਲੰਬੀ ਲਿਸਟ ਆ, ਅਤੇ ਰੀਅਲ ਸਟੇਟ ਦੀ ਸਾਡੀ ਆਪਣੀ ਟੀਮ 416-803-0999 'ਤੇ ਗੱਲ ਕਰ ਸਕਦੇ ਹੋ। ਕੁਲਵਿੰਦਰ ਜੀ ਚੱਲੀਏ ਫਿਰ। ਬਿਲਕੁਲ ਬਿਲਕੁਲ, ਦਰਸ਼ਕਾਂ ਨੂੰ ਬਹੁਤ ਬਹੁਤ ਥੈਂਕ, ਕਰ ਲਈਏ ਕੰਮ ਕਰ ਕੁਝ। ਹਾਂਜੀ ਹਾਂਜੀ, ਕੰਮ ਕਾਰ ਤੋਂ ਬਿਨਾਂ ਤੁਹਾਨੂੰ ਪਤਾ ਕੁਛ ਵੀ ਨਹੀਂ ਹੋਣਾ। ਸੋ ਹੱਸਦੇ ਵੱਸਦੇ ਰਹੋ, ਔਰ ਕੋਈ ਵੀ ਗੱਲਬਾਤ ਕਰਨੀ ਚਾਹੋ ਸਾਡੇ ਨਾਲ 9057990999 ਦੇ ਉੱਤੇ ਇੰਤਜ਼ਾਰ ਕਰ ਰਹੇ ਹਾਂ। ਔਰ ਜਿਵੇਂ ਤੂਰ ਸਾਹਿਬ ਨਾਲ ਗੱਲ ਕਰਾਈ, ਬਾਕੀ ਪਲੇਅਰਾਂ ਦੇ ਨਾਲ ਜਦੋਂ ਕੱਲ੍ਹ ਭਾਰਤ ਪਹੁੰਚਦੇ ਨੇ, ਅਗਲੇ ਹਫ਼ਤੇ ਅਸੀਂ ਸਾਰਿਆਂ ਨਾਲ ਤੁਹਾਡੀ ਗੱਲਾਂ ਬਾਤਾਂ ਕਰਾਉਂਦੇ ਰਹਾਂਗੇ। ਅੱਜ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਆਪਣੇ ਵਿਚਾਰ ਦੇਣ ਲਈ, ਸਾਨੂੰ ਸ਼ਾਬਾਸ਼ ਦੇਣ ਲਈ, ਜਾਂ ਫਿਰ ਕੋਈ ਸਾਨੂੰ ਸੁਝਾਅ ਦੇਣ ਲਈ 9057990999 'ਤੇ ਗੱਲ ਹੋ ਸਕਦੀ ਹੈ ਜੀ।